guru. प्रभ शरणांगति कृपा निद दयाल एक अखर हर मन वसत नानक होत निहाल परमत फिरत बहु जन्म बिलाने तन मन तन नहीं तीरे परमत फिरत बहु जन्म बिलाने तन मन तन नहीं तीरे लालच बिख काम लोभ दराता मन विसरे परब हीरे बिख फल मीठ लगे मन बौरे चार विचार ना जानिया गुण ते प्रीत बड़ी अन पीतर जन्म मरन फिर तानिया कबीर मेरी सिमरनी रसना उपर राम आद जुगा दी सागल भगत सुख बिसराम भगतां की चाल निराली चाला निराली भगत है केरी बिखम मार्ग चलना भगत सोहन दर तेरे तू है संगी भगतां दा भगत सोहन दर तेरे तू है संगी भगतां दा भगत सोहन दर तेरे सोहन दर तेरे मैं संगी भगतां दा दाता भगत सोहन दर तेरे मैं संगी भगतां दा तू है संगीत जी
संगी जी भगतां दा तू है संगी जी भगतां दा तू है संगी जी भगतां दा तू है संगी जी भगतां दा तेरे मन भामदे वाहिगुरु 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 भगत तेरे मन भामदे दर सोहन कीरत गामदे नानक करमा वाहरे दर ढो न लहणी एक मूल न बूजण आपणाण होंदा आप गणाए हौ ढाडी का नीच जात और उत्तम जात सताए तिन मंगा जे तुझै तिन मंगा जे तुझै आए वाहिगुरु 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 जपो जी वाहिगुरु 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 सारे जपो वाहिगुरु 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 गुरु वाहिगुरु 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 जपो जपो वाहिगुरु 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 वाहिगुरु
Vastru, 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 Data Bhagat Sohan Dar Tere Tumhain Sangi Bhagtaara Bhagat Sohan Dar Tere Tumhain Sangi Bhagtaara भगत सोहन दर तेरे तू है संगी भगताना दाता भगत सोहन दर तेरे तू है संगी भगताना
माता का तू है सखी जी भगता का दाता भगत सोहन दर तेरे मैं संगी भगता दा भगत सोहन दर तेरे मैं संगी भगता दाता भगत सोहन दर तेरे तू है संगी भगता दाता भगत सोहन दर तेरे तू है संगी भगता भगत सोहन दर तेरे तू है संगी भगता दाता भगत सोहन दर तेरे तू है संगी भगता भगत तेरे मन भाव दे सोहन जीत राम दे नानक कर्मा बाहरे दर तोरन की काम दे जितने भी आप माई भाई नींद्रा दा त्याग करके सतगुरु तगतां चबरां छतरां दे मालक गुरु ग्रंथ साहब जी दे चरणां विच पहुंचे हो हर महीने की तरह इस बार भी आओ सब तो पहला गुरु फतेह की सांझ पाओ सारे प्यार नाल आखो जी वाहे गुरु जी का खालसा वाहे गुरु जी की फतेह भगत तेरे मन भाम दे दर सोहन कीरत गाम दे अज दा जिहड़ा अपना समागम है भगत धन्ना जी दे जन्मदिन नू अवतार दिहाड़े नू समर्पित है आओ भगतां नू आपां कुछ याद करिए गुरु नानक साहिब जी आसा की बार दी इस पौड़ी दे विच कहिंदे ने हे मालका भगत तेरे मन भाम दे भगत जन तेरे मन नू भौंदे ने तेनू चंगे लगदे ने दर सोहन कीरत गावंदे तेरे दर ते सोभा पाउंदे ने तेरे दर ते सोभनीक हुंदे ने तेरे भगत जन तेरे दर ते भगत जन सोभा पाउंदे ने भगत जन सोभा क्यों पाउंदे ने क्योंकि भगतां ने जगत दे विच आ के संसार विच आ के दुनिया दे विच आ के भगतां ने चंगे गुण इकट्ठे किए अपनी जिंदगी दे विच चंगे गुणा दा सौदा विहाजिया किन ही बन जिया कांसी तांबा किन ही लौंग सुपारी संतोह बन जिया नाम गोविंद का ऐसी खेप हमारी भगत जना ने चंगे गुणा नू जिंदगी दे विच अपनाया चंगे गुण उन्होंने धारण किए उन्होंने चंगे गुणा का समाज के आपो अपने इलाकों के उन्होंने प्रचार किया चंगयाई का चंगे गुणा का चंगे गुण जिदे होंगे ने उन्होंने भगत कहा जाता है ऐसा चंगयाई दे प्रवृत्त होए चंगयाई चंगयाई की है परमेश्वर चंगयाई है अकाल पुरख जेड़ा अकाल पुरख दे नाल जुड़दा है जेड़ा अकाल पुरख जी दे ध्यान विच इकमिक हो जांदा है उहदे हिरदे विच सारे चंगे गुण आ के बस जांदे ने अकाल पुरख दे ध्यान विच वाहिगुरु दे सिमरन विच जेड़े जुड़दे ने इस जगत ते बहुत लोकी सिमरन करदे ने बहुत लोकी ध्याना विच जुड़दे ने ज्ञानी ध्यानी गुर गुर हाई कहण ना जाई तेरी तिल वडियाई कोई किसे दा कोई मूर्तां दा ध्यान धरदा है कोई बुत्तां दा ध्यान धरदा है कोई किसे दा ध्यान टकाउंदा है पर जेड़े अकाल पुरख दे ध्यान विच मगन होए अकाल पुरख दे ध्यान विच इकमिक होए उन्हां नूं भगत कहा जांदा है ते उन्हां भगतां दी बाणी गुरु ग्रंथ साहिब दे विच दर्ज है वो परमात्मा नूं भौंदे ने परमात्मा नूं चंगे लगदे ने क्यों लगदे ने क्योंकि परमात्मा दे जेड़े चंगे गुण ने वो उन्हां ने अपनी जिंदगी दे विच इकट्ठे कीते
ਇਕੱਠੇ ਕਰਕੇ ਰੱਖ ਨਹੀਂ ਲਿਆ, ਉਹਨਾਂ ਚੰਗੇ ਗੁਣਾਂ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਕੀਤਾ। ਭਗਤ ਜਨਾਂ ਕੀ ਵਰਤਣ ਨਾਮ, ਚੰਗੇ ਗੁਣ ਇਕੱਠੇ ਕਰਕੇ, ਕੇਵਲ ਇਕੱਠੇ ਕਰਕੇ ਰੱਖਣੇ ਨਹੀਂ ਹੁੰਦੇ, ਸਾਂਭਣੇ ਨਹੀਂ ਹੁੰਦੇ, ਤੇ ਜ਼ਿੰਦਗੀ ਦੇ ਵਿੱਚ ਆਪਣੇ ਤੇ ਆਪਣੇ ਜੀਵਨ ਤੇ ਆਪਣੀ ਜ਼ਿੰਦਗੀ ਤੇ ਉਹਨਾਂ ਚੰਗੇ ਗੁਣਾਂ ਨੂੰ ਲਾਗੂ ਕਰਨਾ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਚੰਗੇ ਗੁਣਾਂ ਨੂੰ ਵਰਤਣਾ ਹੁੰਦਾ ਹੈ। ਜਿਹੜਾ ਮਹਾਰਾਜ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਨਾ, ਭਗਤ ਜਨਾਂ ਕੀ ਵਰਤਣ ਨਾਮ, ਨਾਮ ਦਾ ਅਰਥ ਚੰਗੇ ਗੁਣ, ਚੰਗੀਆਂ ਆਦਤਾਂ, ਚੰਗਾ ਸੁਭਾਅ। ਭਗਤ ਜਨਾਂ ਕੀ ਵਰਤਣ ਨਾਮ, ਸੰਤ ਜਨਾਂ ਕਹਿ ਮਨ ਵਿਸਰਾਮ, ਉਹਨਾਂ ਦਾ ਮਨ ਵਿਸਰਾਮ ਦੇ ਵਿੱਚ, ਟਕਾ ਦੇ ਵਿੱਚ ਆ ਜਾਂਦਾ ਹੈ। ਕਿਉਂਕਿ ਜਿਹੜੇ ਔਗਣ ਭੜਕਾਉਂਦੇ ਨੇ ਮਨ ਨੂੰ, ਜਿਹੜੇ ਔਗਣ ਮਨ ਨੂੰ ਦੁਖੀ ਕਰਦੇ ਨੇ, ਮਨ ਨੂੰ ਭੜਕਾਹਟ ਵਿੱਚ ਲੈ ਕੇ ਆਉਂਦੇ ਨੇ, ਉਹਨਾਂ ਦਾ ਸਾਥ ਨਹੀਂ ਕਰਦੇ ਭਗਤ ਜਨ। ਜਿਵੇਂ ਭਗਤ ਧੰਨਾ ਜੀ ਦੇ ਤਿੰਨ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਆਸਾ ਰਾਗ ਦੇ ਵਿੱਚ ਸ਼ਬਦ ਨੇ ਦੋ, ਤੇ ਦੋਨਾਂ ਦੇ ਵਿਚਾਲੇ ਵਿਚਕਾਰ ਇੱਕ ਸ਼ਬਦ ਹੈ ਭਗਤ ਧੰਨਾ ਜੀ ਦੇ ਨਾਮ ਤੇ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ ਹੈ। ਭਗਤ ਧੰਨਾ ਜੀ ਦੇ ਦੋ ਸ਼ਬਦ ਨੇ, ਤੀਸਰਾ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਦੇ ਵਿੱਚ, ਤੇ ਤੀਸਰਾ ਸ਼ਬਦ ਭਗਤ ਧੰਨਾ ਜੀ ਦਾ ਧਨਾਸਰੀ ਰਾਗ ਦੇ ਵਿੱਚ ਹੈ। ਤਕਰੀਬਨ ਉਹ ਸਭ ਨੂੰ ਹੀ ਪਤਾ ਹੈ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿੰਨ ਕੇ ਕਾਜ ਸਵਾਰਤਾ। ਆਰਤੇ ਦਾ ਮਤਲਬ ਹੁੰਦਾ ਮੰਗਤਾ। ਗੋਪਾਲ ਤੇਰਾ ਆਰਤਾ, ਹੇ ਪਰਮਾਤਮਾ ਮੈਂ ਤੇਰਾ ਮੰਗਤਾ ਹਾਂ। ਆਰਤੀ ਦਾ ਮਤਲਬ ਆਪਾਂ ਇਹ ਸਮਝਦੇ ਹਾਂ ਵੀ ਭਗਤਾਂ ਨੇ, ਕਬੀਰ ਜੀ ਨੇ ਆਰਤੀ ਕੀਤੀ, ਰਵਿਦਾਸ ਜੀ ਨੇ ਆਰਤੀ ਕੀਤੀ, ਤੇ ਸਾਡੇ ਭਗਤ ਧੰਨੇ ਨੇ ਆਰਤਾ ਕੀਤਾ, ਉਹ ਆਰਤਾ ਥੋੜ੍ਹੀ ਹੈ। ਆਰਤ ਦਾ ਅਰਥ ਹੈ ਮੰਗਤਾ। ਮਾਲਕ ਮੈਂ ਤੇਰੇ ਦਰ ਦਾ ਮੰਗਤਾ ਹਾਂ, ਗੋਪਾਲ ਤੇਰਾ ਆਰਤਾ, ਤੇਰਾ ਮੰਗਤਾ। ਮੈਂ ਸੁਣਿਆ ਜੋ ਜਨ ਤੁਮਰੀ ਭਗਤ ਕਰਨ ਤੇ ਤਿੰਨ ਕੇ ਕਾਜ ਸਵਾਰਤਾ, ਜਿਹੜੇ ਤੇਰੀ ਭਗਤੀ ਕਰਦੇ ਨੇ, ਤੈਨੂੰ ਯਾਦ ਕਰਦੇ ਨੇ, ਤੇਰੇ ਪਿਆਰ ਵਿੱਚ ਜਿਉਂਦੇ ਨੇ, ਤੂੰ ਉਹਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ। ਇਹ ਤੀਸਰਾ ਸ਼ਬਦ ਧਨਾਸਰੀ ਰਾਗ ਦੇ ਵਿੱਚ ਹੈ। ਪਹਿਲਾ ਸ਼ਬਦ ਹੈ ਭਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਭਗਤ ਧੰਨਾ ਜੀ ਦਾ ਰਾਜਸਥਾਨ ਦੇ ਵਿੱਚ ਜਨਮ ਹੋਇਆ ਸੀ 1415 ਈਸਵੀ 21 ਅਪ੍ਰੈਲ। ਪਿਤਾ ਭੋਲਾ ਜੀ ਤੇ ਮਾਤਾ ਧੰਨੋ ਜੀ ਇਸ ਸੁਭਾਗੀ ਜੋੜੀ ਦੇ ਗ੍ਰਹਿ ਵਿਖੇ ਟਾਂਕ ਇਲਾਕੇ ਵਿੱਚ, ਰਾਜਸਥਾਨ ਦੇ ਟਾਂਕ ਇਲਾਕੇ ਵਿੱਚ, ਟਾਂਕ ਇਲਾਕੇ ਦੇ ਵਿੱਚ, ਰਾਜਸਥਾਨ ਦੇ ਵਿੱਚ ਜੈਪੁਰ ਤੋਂ ਅੱਗੇ ਉੱਥੇ ਜਨਮ ਹੋਇਆ ਸੀ। ਧੁਆਨ ਪਿੰਡ ਦੇ ਵਿੱਚ ਖੇਤੀ ਕਰਨੀ ਮੁੱਖ ਕੀਤਾ ਸੀ ਉਹਨਾਂ ਦਾ। ਖੇਤੀ ਕਰਦੇ ਸੀ, ਆਪਣੇ ਲੰਗਰ ਲਾਇਆ ਸੀ ਆਏ ਗਿਆਂ ਨੂੰ, ਰਾਹੀਆਂ ਨੂੰ। ਜਿੱਦਾਂ ਹੁਣ ਗੁਰੂ ਘਰਾਂ ਦੇ ਵਿੱਚ ਲੰਗਰ ਚੱਲਦੇ ਨੇ, ਇਸ ਤਰ੍ਹਾਂ ਭਗਤਾਂ ਨੇ, ਸਾਰੇ ਹੀ ਭਗਤਾਂ ਨੇ ਇੱਦਾਂ ਆਪਣੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਲੰਗਰ ਲਾਏ ਹੋਏ ਸੀ। ਭਗਤ ਧੰਨਾ ਜੀ ਵੀ ਖੇਤੀ ਕਰਨ ਵਾਲੇ ਸਨ, ਸਾਧ ਸੰਗਤ ਕਰਦੇ ਸੀ, ਤੇ ਉਹਨਾਂ ਨੂੰ ਚੇਤਕ ਲੱਗੀ ਸੀ ਭਗਤੀ ਕਰਨ ਦੀ, ਲਗਨ ਲੱਗੀ ਸੀ, ਸ਼ੌਕ ਲੱਗਿਆ ਸੀ। ਰਾਮਾਨੰਦ ਜੀ ਦੀ ਸੰਗਤ ਕਰਦਿਆਂ ਕਰਦਿਆਂ ਫਿਰ ਉਹ ਨਿਰਾਕਾਰ ਦੀ ਭਗਤੀ ਕਰਨ ਲੱਗ ਗਏ ਸੀ। ਨਿਰਾਕਾਰ ਕੀ ਹੈ? ਜਿਹੜਾ ਪਰਮੇਸ਼ਰ ਵਾਹਿਗੁਰੂ ਦਿਸਦਾ ਨਹੀਂ ਹੈ। ਜਿੱਦਾਂ ਬੱਚੇ ਸਕੂਲ ਵਿੱਚ ਜਾਂਦੇ ਨੇ, ਆਪਾਂ ਨਾਂ ਦਾਖਲ ਕਰਾਉਂਦੇ ਹਾਂ, ਪੜ੍ਹਦੇ ਰਹਿੰਦੇ ਨੇ 15 ਸਾਲ 18 ਸਾਲ ਪੜ੍ਹੀ ਜਾਂਦੇ ਨੇ ਪਰ ਪਹਿਲੀਆਂ ਦੇ ਵਿੱਚ ਕਿੰਨੀਆਂ ਕਿਤਾਬਾਂ ਲੈ ਕੇ ਜਾਂਦੇ ਨੇ ਬੱਚੇ, ਝੋਲਾ ਭਰਿਆ, ਬੈਗ ਭਰੇ ਹੁੰਦੇ ਨੇ ਬੱਚਿਆਂ ਦੇ, ਢੂਹੀ ਨਹੀਂ ਸਿੱਧੀ ਹੁੰਦੀ ਗਰਦਨ ਬੱਚਿਆਂ ਦੀ, ਕੁੱਬੇ ਕੁੱਬੇ ਹੀ ਚੱਲਦੇ ਨੇ, ਭਰਿਆ ਹੁੰਦਾ ਕਿਤਾਬਾਂ ਨਾਲ ਬੈਗ ਬੱਚਿਆਂ ਦਾ। ਪਰ ਜਦੋਂ
ਪਲੱਸ ਟੂ ਵਿੱਚ ਹੋ ਗਏ, ਬੀ ਏ ਵਿੱਚ ਹੋ ਗਏ, ਫਿਰ ਕਿਹੜੀਆਂ ਕਿਤਾਬਾਂ ਚੱਕਦੇ ਨੇ? ਇੱਕ ਅੱਧੀ ਕਾਪੀ ਚੁੱਕਦੇ ਨੇ, ਅਤੇ ਉਦੋਂ ਵੱਡੀਆਂ ਕਲਾਸਾਂ ਵਿੱਚ ਯੂਨੀਵਰਸਿਟੀਆਂ ਵਿੱਚ ਉਹ ਵੀ ਨਹੀਂ ਲੋੜ ਪੈਂਦੀ ਚੁੱਕਣ ਦੀ, ਘੱਟਦਾ ਜਾਂਦਾ ਹੈ, ਪੜ੍ਹਾਈ ਵੱਧਦੀ ਜਾਂਦੀ ਹੈ ਅਤੇ ਕਿਤਾਬਾਂ ਘੱਟਦੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਜਿਹੜੇ ਭਗਤ ਨੇ, ਭਗਤੀ ਕਰਨ ਵਾਲੇ ਨੇ, ਗੁਰਸਿੱਖ ਨੇ, ਜਦੋਂ ਸ਼ੁਰੂ ਕਰੀਂਦਾ ਉਦੋਂ ਸਟੈਪ ਹੋਰ ਹੁੰਦਾ ਹੈ, ਜਦੋਂ ਉਹ ਇਸ ਮਾਰਗ 'ਤੇ ਚੱਲਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਨਵਾਂ ਨਵਾਂ ਗਿਆਨ ਮਿਲਦਾ ਰਹਿੰਦਾ, ਨਵੇਂ ਨਵੇਂ ਵਿਚਾਰ ਮਿਲਦੇ ਨੇ, ਜਿਉਂ ਜਿਉਂ ਗੁਰਬਾਣੀ ਦੀ ਖੋਜ ਕਰਦੇ ਨੇ, ਵਾਹਿਗੁਰੂ ਦੇ ਨਿਰਾਕਾਰ ਦੇ ਧਿਆਨ ਵਿੱਚ ਮਗਨ ਹੁੰਦੇ ਨੇ, ਉਹਨਾਂ ਦੀ ਪੜ੍ਹਾਈ ਵੀ ਨਾਲ ਨਾਲ ਬਦਲਦੀ ਜਾਂਦੀ ਹੈ। ਉਹ ਵੀ ਫਿਰ ਉੱਚੀਆਂ ਉਡਾਰੀਆਂ ਉਹਨਾਂ ਦੀ ਸੁਰਤ ਲਾਉਣ ਲੱਗ ਜਾਂਦੀ ਹੈ, ਉੱਚੀਆਂ ਉਡਾਰੀਆਂ ਸੁਰਤ ਲਾਉਂਦੀ ਹੈ। ਜਿਹੜੇ 20 ਸਾਲ ਗੁਰਮਤ ਦੇ ਵਿੱਚ ਪੜ੍ਹਤਾ ਰਹੇ ਨੇ ਪਰ ਤਰੱਕੀ ਕੋਈ ਨਹੀਂ ਹੋਈ, ਜਿਹੋ ਜਿਹੇ 20 ਸਾਲ ਪਹਿਲਾਂ ਉਹਨਾਂ ਦੇ ਵਿਚਾਰ ਸੀ ਅੱਜ ਵੀ ਉਹੋ ਜੀ ਨੇ, ਕਿਉਂਕਿ ਜਿਉਂ ਜਿਉਂ ਬੱਚਾ ਵੱਡੀ ਕਲਾਸ ਵਿੱਚ ਜਾਂਦਾ ਹੈ, ਅੱਗੇ ਅੱਗੇ ਜਾਂਦਾ, ਉਹਦੀ ਪੜ੍ਹਾਈ ਬਦਲਦੀ ਜਾਂਦੀ ਹੈ, ਉਹਦਾ ਗੱਲ ਕਰਨ ਦਾ ਤਰੀਕਾ, ਢੰਗ ਸਮਝਣ ਦਾ ਤਰੀਕਾ, ਉਹਦੀਆਂ ਵਿਚਾਰਾਂ ਦਾ ਤਰੀਕਾ ਬਦਲਦਾ ਜਾਂਦਾ ਹੈ। ਇਸੇ ਤਰ੍ਹਾਂ ਇੱਧਰ ਰੂਹਾਨੀਅਤ ਦੇ ਵਿੱਚ ਵੀ ਇੱਦਾਂ ਹੀ ਹੈ, ਭਗਤ ਧੰਨਾ ਜੀ ਵੀ ਇੱਦਾਂ ਹੀ ਸਨ, ਸਾਰੀਆਂ ਹੀ ਭਗਤਾਂ ਨੇ ਸਾਧੂਆਂ ਦੀ ਸੰਗਤ ਕਰਦਿਆਂ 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 ਸਾਕਾਰ ਤੋਂ ਸ਼ੁਰੂ ਕੀਤੀ ਅਤੇ ਨਿਰਾਕਾਰ ਦੇ ਵਿੱਚ ਅਭੇਦ ਹੋ ਗਏ। ਉਹਨਾਂ ਨੇ ਦੱਸਤਾ ਵੀ ਤੁਹਾਨੂੰ ਮੂਰਤਾਂ ਦੇ ਬੁੱਤਾਂ ਦੇ ਧਿਆਨ ਧਰਨ ਦੀ ਲੋੜ ਨਹੀਂ ਭਾਈ, ਗੁਰਬਾਣੀ ਵਿੱਚ ਲਿਖ ਗਏ ਉਹ ਕਮਾਈਆਂ ਕਰਕੇ, ਆਪਣਾ ਤਜਰਬਾ ਜ਼ਿੰਦਗੀ ਦਾ, ਆਪਣਾ ਅਨੁਭਵ ਦੱਸ ਗਏ ਵੀ ਧਰਮ ਦਾ ਜਿਹੜਾ ਮਾਰਗ ਹੈ ਇਹ ਤਨ ਦਾ ਨਹੀਂ, ਇਹ ਮਨ ਦਾ ਹੈ। ਤਾਂ ਹੀ ਤਾਂ ਉਹ ਸੋਹਣੇ ਲੱਗਦੇ ਨੇ ਮਾਲਕ ਦੇ ਦਰ ਤੇ, ਭਗਤ ਤੇਰੇ ਮਨ ਭਾਮ ਦੇ ਦਰ ਸੋਹਨ, ਕੀਰਤ ਗਾਮ ਦੇ ਕੀਰਤੀ ਸਿਫਤ ਸਲਾਹ ਗਾਉਂਦੇ ਨੇ ਮਾਲਕ ਦੀ। ਇੱਦਾਂ ਹੀ ਨਹੀਂ ਵੀ ਉਹ ਸਾਜ ਮਿਲਾ ਕੇ ਹੀ ਗਾਉਂਦੇ ਨੇ, ਇਹ ਸਾਜ ਮਿਲਾ ਕੇ ਆਪਾਂ ਇਸੇ ਨੂੰ ਸਮਝਦੇ ਨਾ ਵੀ ਕੀਰਤਨ ਗੁਰਬਾਣੀ ਸ਼ਬਦ ਗਾਇਨ ਕਰਦੇ ਹਾਂ ਆਪਾਂ, ਪਰ ਜੇ ਇੱਦਾਂ ਸਾਰੇ ਕਰੀਏ ਤਾਂ ਕਿੰਨੇ ਬੰਦਿਆਂ ਦੀ ਲੋੜ ਹੈ ਸਾਜੀਆਂ ਬਾਜੀਆਂ ਦੀ? ਉਹ ਤਾਂ ਸੁਰਤ ਉਹਨਾਂ ਦੀ ਕੀਰਤੀ ਕਰਦੀ ਰਹਿੰਦੀ ਹੈ ਪਰਮਾਤਮਾ ਦੀ, ਉਹ ਸੁਰਤ ਉਹਨਾਂ ਦੀ ਹਰ ਵਕਤ ਪਰਮਾਤਮਾ ਦੀ ਵਡਿਆਈ ਦੇ ਵਿੱਚ ਲੱਗੀ ਰਹਿੰਦੀ ਹੈ। ਆਹ ਜਿਹੜਾ ਕੀਰਤਨ ਹੈ ਇਹਦੇ ਨਾਲ ਬਹੁਤਿਆਂ ਨੂੰ ਲਾਭ ਹੁੰਦਾ ਹੈ, ਆਪਾਂ ਰਲ ਮਿਲ ਕੇ ਜਦੋਂ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਰਲ ਮਿਲ ਕੇ ਗਾਉਂਦੇ ਹਾਂ ਸੰਗਤੀ ਰੂਪ ਦੇ ਵਿੱਚ, ਬਹੁ ਗਿਣਤੀ ਰੂਪ ਦੇ ਵਿੱਚ ਗਾਉਂਦੇ ਹਾਂ, ਬਹੁਤੇ ਲਾਭ ਲੈਂਦੇ ਨੇ। ਪਰ ਉਹ ਭਗਤ ਜਨ ਗੁਰੂ ਦੇ ਸਿੱਖ ਗੁਰੂ ਦੇ ਪਿਆਰੇ ਉਹਨਾਂ ਦੀ ਸੁਰਤ ਤਾਂ ਉਹਨਾਂ ਦੀ ਬਿਰਤੀ ਤਾਂ ਹਰ ਵਕਤ ਵਾਹਿਗੁਰੂ ਦੀ ਵਡਿਆਈ ਕਰਦੀ ਰਹਿੰਦੀ ਹੈ, ਅਕਾਲ ਪੁਰਖ ਦੇ ਧਿਆਨ ਵਿੱਚ ਰਹਿੰਦੀ ਹੈ ਸੁਰਤ, ਪਰਮਾਤਮਾ ਦੀ ਵਡਿਆਈ ਦੇ ਵਿੱਚ। ਦਰ ਸੋਹਣ ਕੀਰਤ ਗਾਮ ਦੇ ਨਾਨਕ ਕਰਮਾਂ ਬਾਹਰੇ, ਕਰਮਾਂ ਦਾ ਅਰਥ ਹੈ ਜਿਹੜੇ ਪਰਮਾਤਮਾ ਦੀ ਬਖਸ਼ਿਸ਼ ਤੋਂ ਬਾਹਰ ਨੇ, ਅਕਾਲ ਪੁਰਖ ਦੀ ਕਿਰਪਾ ਨਹੀਂ ਜਿਨ੍ਹਾਂ 'ਤੇ ਹੋਈ, ਉਹ ਤਾਂ ਕਿਰਪਾ ਕਰਦਾ ਸਾਰਿਆਂ 'ਤੇ, ਪਰਮੇਸ਼ਰ ਵਿਤਕਰਾ ਨਹੀਂ ਕਿਸੇ ਨਾਲ ਕਰਦਾ, ਪਰ ਅਸੀਂ ਉਹਦੀ ਕਿਰਪਾ ਕਰਾਉਣਾ ਨਹੀਂ ਚਾਹੁੰਦੇ। ਜਿਹੜੇ ਕਰਾਉਣਾ ਚਾਹੁੰਦੇ ਨੇ ਅਕਾਲ ਪੁਰਖ ਦੀ ਕਿਰਪਾ, ਵਾਹਿਗੁਰੂ ਤੋਂ ਬਖਸ਼ਿਸ਼ ਕਰਾਉਣਾ ਚਾਹੁੰਦੇ ਨੇ, ਕਿਰਪਾ ਚਾਹੁੰਦੇ ਨੇ ਅਕਾਲ ਪੁਰਖ ਦੀ, ਉਹਨਾਂ 'ਤੇ ਕਰ ਦਿੰਦਾ। ਨਾਨਕ ਕਰਮਾਂ ਬਾਹਰੇ, ਜਿਹੜੇ ਬਖਸ਼ਿਸ਼ ਤੋਂ ਵਾਂਝੇ ਨੇ, ਦਰ ਢੋ ਨਾ ਲੈਣੀ ਧਾਮ ਦੇ, ਉਹਨਾਂ ਨੂੰ ਮਾਲਕ ਦੇ ਵਾਹਿਗੁਰੂ ਦੇ ਦਰ ਤੇ ਢੋਈ ਮਿਲਦੀ ਨਹੀਂ ਹੈ। ਜਿਹੜੇ ਭਾਗਾਂ ਤੋਂ ਹੀਣੇ, ਕਰਮਾਂ ਤੋਂ ਹੀਣੇ, ਬਖਸ਼ਿਸ਼ ਤੋਂ ਹੀਣੇ, ਜਿਨ੍ਹਾਂ ਨੇ ਉਹ ਕਰਮ ਸ਼ੁਰੂ ਨਹੀਂ ਕੀਤੇ ਜਿਨ੍ਹਾਂ ਕਰਮਾਂ ਦੁਆਰਾ ਉਹਦੀ ਮਿਹਰ ਹੁੰਦੀ ਹੈ, ਜਿਨ੍ਹਾਂ ਕਰਮਾਂ ਕਰਕੇ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ,
ਜਿਹੜੇ ਉਹਨਾਂ ਕਰਮਾਂ ਤੋਂ ਵਾਂਝੇ ਨੇ, ਉਹਨਾਂ ਕਰਮਾਂ ਤੋਂ ਬਾਹਰ ਨੇ, ਦਰ ਢੋ ਨਾ ਲੈਣੀ ਧਾਮ ਦੇ, ਉਹਨਾਂ ਨੂੰ ਮਾਲਕ ਦੇ ਦਰ ਤੇ ਢੋਈ ਮਿਲਦੀ ਨਹੀਂ। ਨਾਨਕ ਕਰਮਾਂ ਬਾਹਰੇ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਉਹ ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਭਾਗਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, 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 ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਪਾਗਾਂ ਤੋਂ ਜੀ ਪਾਗਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਉਹ ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਕਰਮਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ, ਭਾਗਾਂ ਤੋਂ ਹੀਣਿਆਂ ਨੂੰ ਮਿਲਦੀ ਨਾ ਸੰਗਤ ਗੁਰਾਂ ਦੀ। ਨਾਨਕ ਕਰਮਾਂ ਬਾਹਰੇ, ਦਰ ਢੋ ਨਾ ਲੈਣੀ ਧਾਮ ਦੇ, ਇੱਕ ਮੂਲ ਨਾ ਬੁੱਝਣ ਆਪਣਾ। ਇੱਕ ਆਪਣੇ ਮੂਲ ਨੂੰ ਨਹੀਂ ਸਮਝਦੇ ਸਾਡਾ ਮੂਲ ਕੀ ਹੈ। ਜਿੱਦਾਂ ਬੰਦਾ ਕੋਈ ਆਪਣੇ ਪਿਓ ਨੂੰ ਭੁੱਲ ਜਾਵੇ, ਦੂਜੇ ਨੂੰ ਆਪਣਾ ਪਿਓ ਬਣਾ ਲਵੇ, ਅਸਲ ਪਿਓ ਨੂੰ ਭੁੱਲ ਜਾਵੇ, ਇੱਦਾਂ ਹੀ ਮਹਾਰਾਜ ਕਹਿੰਦੇ ਨੇ ਇੱਕ ਉਹ ਨੇ ਜਿਹੜੇ ਆਪਣਾ ਮੂਲ ਨਹੀਂ ਬੁੱਝਦੇ। ਮੂਲ ਕੀ ਹੈ ਸਾਡਾ? ਸਾਡਾ ਮੂਲ ਹੈ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ, ਜਿਹਨੇ ਸਾਨੂੰ ਇਸ ਜਗਤ ਤੇ ਭੇਜਿਆ। ਉਹਨੂੰ ਸਮਝਦੇ ਨਹੀਂ ਇੱਕ ਮੂਲ ਨਾ ਬੁੱਝਣ ਆਪਣਾ, ਅਣਹੁੰਦਾ ਆਪ ਗਣਾਈਂਦੇ, ਅਣਹੁੰਦਾ ਹੀ ਆਪਣੇ ਆਪ ਨੂੰ ਸਮਝੀ ਜਾਂਦੇ ਨੇ। ਜੋ ਹੈ ਨਹੀਂ ਉਹ ਸਮਝੀ ਜਾਂਦੇ ਨੇ, ਜੋ ਹੈ ਉਹ ਨਹੀਂ ਸਮਝਦੇ। ਹੌਂ ਢਾਡੀ ਕਾ ਨੀਚ ਜਾਤ, ਮਾਲਕਾ ਮੈਂ ਤੇਰਾ ਢਾਡੀ ਹਾਂ। ਪਹਿਲੇ ਵੇਲਿਆਂ ਦੇ ਵਿੱਚ, ਪਹਿਲੇ ਸਮਿਆਂ ਵਿੱਚ ਢਾਡੀ ਹੁੰਦੇ ਸੀ ਰਾਜਿਆਂ ਦੇ ਰੱਖੇ ਹੋਏ, ਰਾਜੇ ਮਹਾਰਾਜਿਆਂ ਦੇ। ਉਹ ਉਹਨਾਂ ਦੀ ਸਿਫਤ ਦੇ ਵਿੱਚ, ਉਹਨਾਂ ਦੀ ਵਡਿਆਈ ਦੀਆਂ ਬਾਰਾਂ ਗਾ ਕੇ ਸੁਣਾਇਆ ਕਰਦੇ ਸੀ ਲੋਕਾਂ ਨੂੰ। ਗੁਰੂ ਨਾਨਕ ਜੀ ਕਹਿੰਦੇ ਨੇ ਮਾਲਕਾ ਮੈਂ ਤੇਰਾ ਢਾਡੀ ਹਾਂ, ਤੇਰੀ ਸਿਫਤ ਗਾਉਣਾ। ਬਾਕੀ ਤਾਂ ਕਹਿੰਦੇ ਨੇ ਅਸੀਂ ਬੜੇ ਉੱਚੇ ਹਾਂ, ਬੜੇ ਚੰਗੇ ਹਾਂ, ਬੜੇ ਮਹਾਨ ਹਾਂ। ਪਰ ਮਹਾਰਾਜ ਕਹਿੰਦੇ ਹੌਂ ਢਾਡੀ ਕਾ ਨੀਚ ਜਾਤ, ਮਾਲਕਾ ਮੈਂ ਤਾਂ ਨੀਵੀਂ ਜਾਤ ਦਾ ਹੀ ਹਾਂ, ਹੋਰ ਉੱਤਮ ਜਾਤ ਸਦਾਈਂ ਦੇ। ਹੋਰ ਜਿਹੜੇ ਨੇ ਆਪਣੇ ਆਪ ਨੂੰ ਬੜੇ ਉੱਤਮ ਸ੍ਰੇਸ਼ਟ ਸਮਝਦੇ ਨੇ। ਆਖਰੀ ਪੌੜੀ ਚ ਕਹਿੰਦੇ ਨੇ ਤਿੰਨਾਂ ਮੰਗਾਂ ਜੇ ਤੁਝੇ ਧਿਆਨ ਦੇ, ਮੈਂ ਤੇਰੇ ਤੋਂ ਉਹਨਾਂ ਦੀ ਸੰਗਤ ਮੰਗਦਾ ਜਿਹੜੇ ਤੈਨੂੰ ਧਿਆਉਂਦੇ ਨੇ।
ਤੈਨੂੰ ਧਿਆਉਂਦੇ ਨੇ ਕਿਉਂਕਿ ਭਗਤੀ ਇਸੇ ਦਾ ਹੀ ਨਾਂ ਹੈ, ਵਾਹਿਗੁਰੂ ਦੇ ਨਾਲ ਇੱਕਮਿਕ ਹੋਣਾ, ਪਰਮੇਸ਼ਰ ਦੀਆਂ ਚੰਗੀਆਂ ਗੁਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ, ਲਾਗੂ ਕਰਨਾ, ਵਰਤੋਂ ਦੇ ਵਿੱਚ ਲਿਆਉਣਾ ਚੰਗੀਆਂ ਗੁਣਾਂ ਨੂੰ। ਭਗਤ ਭਗਤਨ ਹੂੰ ਬਨ ਆਈ, ਏਦਾਂ ਧੰਨਾ ਜੀ ਆਪਣਾ ਖੇਤੀ ਕਰਦੇ ਸੀ, ਸਾਧ ਸੰਗਤ ਕਰਦਿਆਂ ਕਰਦਿਆਂ ਉਹਨਾਂ ਨੂੰ ਜਦੋਂ ਪੜ੍ਹਾਈ ਸ਼ੁਰੂ ਕੀਤੀ ਨਾ ਗੁਰਮਤ ਦੀ, ਰੂਹਾਨੀਅਤ ਦੀ, ਸੰਗਤ ਕਰਦੇ ਗਏ ਕਰਦੇ ਗਏ, ਸੰਗਤ ਕਰਦਿਆਂ ਕਰਦਿਆਂ ਸੁਰਤ ਨੇ ਨਿਰਾਕਾਰ ਨੂੰ ਪਕੜ ਲਿਆ। ਜਦੋਂ ਨਿਰਾਕਾਰ ਨੂੰ ਸੁਰਤ ਪਕੜ ਲੈਂਦੀ ਹੈ, ਨਿਰਾਕਾਰ ਵਾਹਿਗੁਰੂ ਨੂੰ ਸਮਝਣ ਲੱਗ ਜਾਂਦੀ ਹੈ ਸੁਰਤ ਮਨ, ਉਦੋਂ ਬਹੁਤ ਤਬਦੀਲੀ ਆ ਜਾਂਦੀ ਹੈ ਬੰਦੇ ਦੀ ਜ਼ਿੰਦਗੀ ਦੇ ਵਿੱਚ। ਆਪਾਂ ਸਾਰੇ ਸੁਣਦੇ ਹਾਂ ਵੀ ਕਬੀਰ ਜੀ ਦਾ ਗੁਰੂ ਰਾਮਾਨੰਦ ਸੀ, ਪਰ ਉਹਨਾਂ ਨੇ ਕਿਤੇ ਨਹੀਂ ਲਿਖਿਆ ਗੁਰਬਾਣੀ 'ਚ ਵੀ ਮੇਰਾ ਗੁਰੂ ਰਾਮਾਨੰਦ ਹੈ। ਅਖੀਰ 'ਤੇ ਕਬੀਰ ਜੀ ਕਹਿੰਦੇ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਵਿਵੇਕੋ, ਵੀ ਉਹ ਗੁਰੂ ਹੈ ਮੇਰਾ ਵਿਵੇਕ, ਭਾਵ ਕੇ ਧਿਆਤਾ ਧਿਆਨ ਧੇ, ਗਿਆਤਾ ਗਿਆਨ ਗੇ। ਧਿਆਤਾ ਮਤਲਬ ਹੁੰਦਾ ਧਿਆਉਣ ਵਾਲਾ, ਧਿਆਤਾ ਧਿਆਨ ਜਿਹਦਾ ਧਿਆਨ ਟਕਾਇਆ, ਧੇ ਜਿਹਨੂੰ ਮਿਲਣਾ ਹੈ, ਧਿਆਤਾ ਧਿਆਨ ਧੇ ਤਿੰਨ ਹੁੰਦੇ ਨੇ। ਜਿੱਦਾਂ ਸਿੱਖ ਨੇ ਗੁਰੂ ਦੇ ਨਾਲ ਜੁੜਨਾ ਪਰਮੇਸ਼ਰ ਦੇ ਨਾਲ, ਪਹਿਲਾਂ ਕੀ ਕਰਨਾ ਪਏਗਾ, ਪਹਿਲਾਂ ਗੁਰਬਾਣੀ ਨਾਲ ਜੁੜਨਾ ਪਏਗਾ, ਧਿਆਨ ਗੁਰਬਾਣੀ ਦਾ, ਭਾਵ ਕਿ ਗੁਰਬਾਣੀ ਨੂੰ ਪੜ੍ਹਨਾ ਸੁਣਨਾ ਤੇ ਸਮਝਣਾ ਪਰਮੇਸ਼ਰ ਤੱਕ ਪਹੁੰਚਣ ਦੇ ਲਈ। ਗੁਰਬਾਣੀ ਨੂੰ ਲੈ ਕੇ ਨਾ ਵਿਚਕਾਰ ਸੋਝੀ ਸਮਝ ਲੈ ਕੇ ਸੁਰਤ ਨੇ ਚੱਲਣਾ, ਸ਼ਬਦ ਤੇ ਸਵਾਰ ਹੋਣਾ, ਫਿਰ ਇਹ ਸ਼ਬਦ ਤੋਂ ਵੀ ਉੱਚੀ ਹੋ ਜਾਣਾ ਸੁਰਤ ਨੇ, ਧਿਆਨ ਵਿੱਚੋਂ ਲਿਕੜ ਜਾਣਾ, ਧੇ ਦੇ ਵਿੱਚ ਜਾ ਕੇ ਮਿਲਣਾ ਸੁਰਤ ਨੇ। ਧਿਆਤਾ ਧਿਆਨ, ਧਿਆਨ ਲਿਕੜ ਜਾਣਾ, ਧਿਆਤਾ ਤੇ ਧੇ ਨੇ ਇੱਕਮਿਕ ਹੋ ਜਾਣਾ, ਭਾਵ ਕਿ ਸੁਰਤ ਨੇ ਵਾਹਿਗੁਰੂ ਦੀ ਨੇੜਤਾ ਹਾਸਲ ਕਰ ਲੈਣੀ ਹੈ। ਬਾਕੀ ਕਰਮ ਕਾਂਡ ਦੇ ਜਿਹੜੀਆਂ ਗੱਲਾਂ ਨੇ ਸਾਰੀਆਂ ਫਿਰ ਨੀਵੀਆਂ ਰਹਿ ਜਾਂਦੀਆਂ ਨੇ, ਪਿੱਛੇ ਰਹਿ ਜਾਂਦੀਆਂ ਨੇ। ਸੋ ਇੱਦਾਂ ਭਗਤ ਧੰਨਾ ਜੀ ਆਪਣਾ ਕੰਮ ਵੀ ਕਰਦੇ ਨੇ, ਖੇਤੀ ਕਰਦੇ ਨੇ। ਭਗਤ ਜਿੱਦਾਂ ਰਵਿਦਾਸ ਜੀ ਜੁੱਤੀਆਂ ਗਣਦੇ ਸੀ, ਕਬੀਰ ਜੀ ਆਪਣਾ ਤਾਣਾ ਬੁਣਾ, ਜੁਲਾਹੇ ਸਨ, ਜੁਲਾਹਿਆਂ ਦੇ ਘਰ ਦਾ ਜਨਮ ਸੀ, ਤਾਣਾ ਕੱਪੜਾ ਬੁਣਨਾ, ਨਾਮਦੇਵ ਜੀ ਕੱਪੜੇ ਸੌਂਦੇ ਸਨ, ਇੱਦਾਂ ਧੰਨਾ ਜੀ ਖੇਤੀ ਕਰਦੇ ਸਨ। ਪਰ ਸਾਡੇ ਸਮਾਜ ਦੇ ਲੋਕਾਂ ਨੇ ਉਹਨਾਂ ਨੂੰ ਵੀ ਭਗਤ ਮੰਨਿਆ ਜਿਹੜੇ ਡੇਰੇਦਾਰ ਸਨ, ਚੋਲਿਆਂ ਵਾਲੇ ਬਾਬੇ, ਭਗਮਿਆਂ ਵਾਲੇ, ਕਾਲਿਆਂ ਵਾਲੇ, ਵੀ ਇਹ ਮਹਾਂਪੁਰਸ਼ ਨੇ, ਇਹ ਬਾਬੇ ਨੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਵਿਚਾਰਦਿਆਂ ਹੈਰਾਨੀ ਹੁੰਦੀ ਹੈ ਫਿਰ ਕਿ ਸਾਡੇ ਗੁਰੂਆਂ ਦੀ ਨਿਗਾਹ ਦੇ ਵਿੱਚ ਕੋਈ ਵੀ ਪ੍ਰਵਾਨ ਨਹੀਂ ਚੜ੍ਹਿਆ। ਵੱਡੇ ਵੱਡੇ ਬ੍ਰਹਮ ਗਿਆਨੀ, ਬ੍ਰਹਮ ਸਰੋਤਰੀ, ਬ੍ਰਹਮ ਪ੍ਰਸ਼ਨੋਤਰੀ, ਮੰਡਲੇਸ਼ਵਰ, ਵੱਡੇ ਵੱਡੇ ਆਚਾਰੀਆ ਆਪਦੇ ਆਪ ਨੂੰ ਕਹਾਉਣ ਵਾਲੇ, ਉਹਨਾਂ ਦੀ ਇੱਕ ਦੀ ਵੀ ਬਾਣੀ ਨਹੀਂ ਕਿਸੇ ਦੀ। ਤੇ ਸਾਡੇ ਗੁਰੂਆਂ ਦੀ ਨਜ਼ਰ ਦੇ ਵਿੱਚ ਕੌਣ ਪ੍ਰਵਾਨ ਹੋਇਆ? ਮਰੇ ਪਸ਼ੂ ਚੁੱਕ ਕੇ ਲਿਆਉਣ ਵਾਲੇ ਰਵਿਦਾਸ ਜੀ, ਤੇ ਸਾਡੇ ਗੁਰੂਆਂ ਦੀ ਨਜ਼ਰ ਦੇ ਵਿੱਚ ਕਿਹੜਾ ਪ੍ਰਵਾਨ ਚੜ੍ਹਿਆ? ਖੇਤੀ ਕਰਨ ਵਾਲਾ ਧੰਨਾ, ਕੱਪੜਾ ਬੁਣਨ ਵਾਲੇ ਕਬੀਰ ਜੀ, ਕੱਪੜੇ ਸੀਮਣ ਵਾਲੇ ਨਾਮਦੇਵ ਜੀ, ਇਹੋ ਜਿਹੇ ਕਿਰਤੀ ਭਗਤ ਗੁਰੂਆਂ ਦੀ ਨਦਰ ਦੇ ਵਿੱਚ ਪ੍ਰਵਾਨ ਚੜ੍ਹੇ, ਉਹਨਾਂ ਦੀ ਗੁਰਬਾਣੀ ਹੈ। ਵੱਡੇ ਵੱਡੇ ਡੇਰਿਆਂ ਵਾਲੇ, ਜਗੀਰਦਾਰ, ਸਰਮਾਏਦਾਰ, ਮੰਡਲੇਸ਼ਵਰ, ਬ੍ਰਹਮ ਗਿਆਨੀ, ਪਤਾ ਨਹੀਂ ਕਿੰਨੇ ਕਿੰਨੇ ਕੁ ਵਿਸ਼ੇਸ਼ਣ ਆਪਣੇ ਨਾਵਾਂ ਦੇ ਨਾਲ ਲਾਉਣ ਵਾਲੇ, ਉਹਨਾਂ ਦੀ ਕਿਸੇ ਦੀ ਬਾਣੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਿਰਤੀ ਬੰਦਿਆਂ ਦਾ ਪੰਥ ਚਲਾਇਆ ਗੁਰੂ ਨਾਨਕ ਸਾਹਿਬ ਨੇ। ਏਦਾਂ ਹੀ ਉਹਨਾਂ ਵੇਲਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸੀ। ਜੇ ਕਿਸੇ ਦੇ ਲਿਬਾਸ ਪਾਇਆ ਹੁੰਦਾ ਸੀ, ਉਹਨਾਂ ਨੂੰ ਵੀ ਲੋਕੀ ਕਹਿੰਦੇ ਸੀ
ਵੀ ਇਹ ਭਗਤ ਨੇ ਮਹਾਂਪੁਰਸ਼ ਨੇ। ਕਬੀਰ ਜੀ ਦੇ ਨਾਲ ਪੁਜਾਰੀਆਂ ਦਾ ਪੰਡਿਆਂ ਦਾ ਝਗੜਾ, ਰਵਿਦਾਸ ਜੀ ਦੇ ਨਾਲ ਝਗੜਾ, ਨਾਮਦੇਵ ਜੀ ਨੂੰ ਧੱਕੇ ਮਾਰ ਮਾਰ ਮੰਦਰ ਚੋਂ ਕੱਢਣਾ ਵੀ ਲੈ ਤੂੰ ਕਾਹਦਾ ਭਗਤ ਹੈ, ਤੂੰ ਤਾਂ ਗ੍ਰਿਸ਼ਤੀ ਬੰਦਾ ਹੈ, ਤੂੰ ਤਾਂ ਆਪਣਾ ਕੰਮ ਕਰਨ ਵਾਲਾ ਬੰਦਾ ਹੈ। ਪਰ ਇਹਨਾਂ ਸਾਰਿਆਂ ਨੂੰ ਨਾ ਗੁਰੂ ਅਰਜਨ ਦੇਵ ਗੁਰੂ ਨਾਨਕ ਸਾਹਿਬ ਨੇ ਗਲ ਨਾਲ ਲਾ ਲਿਆ। ਗੁਰੂ ਨਾਨਕ ਜੀ ਜਦੋਂ ਗਏ ਮੋਦੀ ਖਾਨੇ ਦੀ ਦੁਕਾਨ ਤੋਂ ਨੌਕਰੀ ਕਰਦੇ ਕਰਦੇ ਸਾਰੇ ਭਾਰਤ ਵਰਸ਼ ਦਾ ਚੱਕਰ ਲਾਇਆ, ਇਹਨਾਂ ਸਾਰਿਆਂ ਭਗਤਾਂ ਦੇ ਅਸਥਾਨਾਂ ਤੇ ਗਏ ਤੇ ਇਹਨਾਂ ਦੀ ਬਾਣੀ ਨੂੰ ਲੈ ਪੋਥੀ ਚ ਲਿਖਦੇ ਗਏ, ਨਾਲ ਨਾਲ ਸਾਰਿਆਂ ਭਗਤਾਂ ਦੀ ਬਾਣੀ ਇਕੱਠੀ ਕੀਤੀ। ਬਈ ਦੁਨੀਆਂ ਦੇ ਲੋਕਾਂ ਨੇ ਨੀਚ ਸ਼ੂਦਰ ਕਹਿ ਕੇ ਤਿਰਕਾਰਿਆ, ਪਰ ਉਹ ਕਿੱਡੇ ਮਹਾਨ ਸਨ ਭਗਤ। ਔਰ ਇਹੋ ਜਿਹਿਆਂ ਦਾ ਸਮਾਜ ਨੂੰ ਕਿੰਨਾ ਫਾਇਦਾ ਹੈ। ਹਜ਼ਾਰਾਂ ਬੰਦਿਆਂ ਨੇ ਕਬੀਰ ਜੀ ਦਾ ਬੁਣਿਆ ਹੋਇਆ ਕੱਪੜਾ ਪਹਿਨਿਆ, ਹਜ਼ਾਰਾਂ ਲੱਖਾਂ ਨੇ ਨਾਮਦੇਵ ਜੀ ਦੇ ਕੱਪੜੇ ਸਿਉਂਤੇ ਹੋਏ ਤਨ ਤੇ ਪਾਏ, ਧੰਨਾ ਜੀ ਦੀ ਖੇਤੀ ਅੰਨ ਅਨਾਜ ਪੈਦਾ ਕੀਤਾ ਹੋਇਆ ਲੱਖਾਂ ਬੰਦਿਆਂ ਨੇ ਛਕਿਆ। ਵੀ ਇਹੋ ਜਿਹੇ ਬੰਦਿਆਂ ਦੀ ਭਗਤਾਂ ਦੀ ਕਿੱਡੀ ਦੇਣ ਹੈ। ਪਰ ਸਮਾਜ ਦੇ ਲੋਕ ਸਾਡੇ ਵਰਗੇ ਵਿਹਲੜਾਂ ਨੂੰ ਸਮਝਦੇ ਸੀ ਅਸਲ ਵੀ ਇਹ ਅਸਲ ਨੇ। ਕਿੰਨੀ ਕਦਰ ਕੀਤੀ ਕਿਰਤੀ ਬੰਦਿਆਂ ਦੀ ਗੁਰੂ ਨਾਨਕ ਨੇ, ਕਿੰਨੀ ਕਦਰ ਕੀਤੀ ਕਿਰਤੀ ਬੰਦਿਆਂ ਦੀ, ਉਹਨਾਂ ਦੀ ਬਾਣੀ ਨੂੰ ਥਾਂ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸੋ ਇੱਦਾਂ ਭਗਤੀ ਕਰਦੇ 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 ਨਿਰਾਕਾਰ ਤੱਕ ਚਲੇ ਗਏ। ਫਿਰ ਉਹਨਾਂ ਨੇ ਬਾਣੀ ਆਸਾ ਰਾਗ ਦੇ ਵਿੱਚ ਭਰਮਤ ਫਿਰਤ ਬਹੁਤ ਜਨਮ ਬਿਲਾਨੇ, ਜਦੋਂ ਸੁਰਤ ਉੱਚੀ ਹੁੰਦੀ ਹੈ ਫਿਰ ਨੀਵੀਆਂ ਗੱਲਾਂ ਸਮਝ ਵਿੱਚ ਪੈਂਦੀਆਂ ਨੇ। ਜਿੱਥੇ ਪਹਿਲਾਂ ਜਿਉਂ ਰਹੇ ਹੁੰਦੇ ਹਾਂ, ਜਿਹੜੇ ਖਿਆਲਾਂ ਵਿੱਚ ਜਿਹੜਿਆਂ ਵਿਚਾਰਾਂ ਵਿੱਚ ਉੱਚੇ ਹੋ ਕੇ ਉਹ ਫਿਰ ਸਮਝ ਦੇ ਵਿੱਚ ਲੱਗਦੀਆਂ ਨੇ। ਧੰਨਾ ਜੀ ਕਹਿੰਦੇ ਨੇ ਭਰਮਤ ਫਿਰਤ ਬਹੁਤ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਕਹਿੰਦੇ ਮਾਇਆ ਦੇ ਮੋਹ ਵਿੱਚ ਭਟਕਦਿਆਂ ਭਟਕਦਿਆਂ ਕਈ ਜਨਮ ਗੁਜ਼ਰ ਗਏ, ਭਰਮਤ ਫਿਰਤ ਬਹੁਤ ਜਨਮ ਬਿਲਾਨੇ, ਬਿਲਾਨੇ ਬੀਤ ਗਏ, ਬਹੁਤ ਜਨਮ ਬਹੁਤ ਬੀਤ ਗਏ ਗੁਜ਼ਰ ਗਏ, ਭਰਮਤ ਫਿਰਤ ਬਹੁਤ ਜਨਮ ਬਿਲਾਨੇ। ਤਨ ਸਰੀਰ ਨੂੰ ਕਹਿੰਦੇ ਨੇ, ਮਨ ਫੁਰਨੇ ਨੂੰ ਕਹਿੰਦੇ ਨੇ, ਧਨ ਜੋ ਸਰੀਰ ਦੇ ਸੰਬੰਧ ਕਰਕੇ ਪੈਸਾ ਕਮਾਇਆ ਉਹਨੂੰ ਧਨ ਕਹਿੰਦੇ ਨੇ। ਮਾਇਆ ਦੇ ਮੋਹ ਦੇ ਵਿੱਚ ਭਟਕਦਿਆਂ ਭਟਕਦਿਆਂ ਕਈ ਜਨਮ ਗੁਜ਼ਰ ਗਏ, ਨਾ ਤਾਂ ਸਰੀਰ ਤਨ ਸਥਿਰ ਰਹਿਆ, ਨਾ ਤਾਂ ਤਨ ਸਥਿਰ ਰਹਿੰਦਾ। ਜਨਮ ਹੁੰਦਾ ਹੈ ਬਚਪਨਾ ਜਵਾਨੀ ਬੁਢਾਪਾ, ਬਦਲਦਾ ਜਾਂਦਾ ਹੈ ਸਰੀਰ। ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਸਰੀਰ ਜਨਮ ਅਸਾਂ ਨੇ ਧਾਰੇ ਨੇ, ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਜਦੋਂ ਤੋਂ ਅਸੀਂ ਜੋਨਾਂ ਦੇ ਵਿੱਚ ਗਰਭ ਜੋਨੀ ਦੇ ਵਿੱਚ ਆਉਣ ਲੱਗੇ ਹਾਂ, ਕਬੀਰ ਸਾਹਿਬ ਜੀ ਕਹਿੰਦੇ ਇਹੋ ਜਿਹੇ ਘਰ ਬਹੁਤ ਵਸਾਏ ਨੇ, ਜਿੱਦਾਂ ਹੁਣ ਘਰ ਵਸਾਏ ਹੋਏ ਨੇ ਨਾ ਆਪਾਂ ਨੇ, ਘਰ ਵਸਾਏ ਹੋਏ ਨੇ, ਪਰ ਉਹ ਆ ਸਰੀਰ ਰੂਪ ਘਰ ਨੂੰ ਕਹਿੰਦੇ ਨੇ। ਇਹੋ ਜਿਹੇ ਘਰ ਬਹੁਤ ਵਸਾਏ ਨੇ ਸਾਡੀ ਰੂਹ ਨੇ ਸਾਡੀ ਆਤਮਾ ਨੇ, ਐਸੇ ਘਰ ਹਮ ਬਹੁਤ ਵਸਾਏ। ਪਹਿਲੀ ਵਾਰ ਅਸੀਂ ਥੋੜ੍ਹਾ ਆਏ ਹਾਂ ਜਗਤ ਤੇ, ਜਦੋਂ ਕੁਝ ਨਾ ਬਚਪਨੇ ਤੋਂ ਉੱਪਰ ਜਾਂਦੀ ਹੈ ਉਮਰ ਜਵਾਨੀ ਸ਼ੁਰੂ ਹੁੰਦੀ ਹੈ, ਉਦੋਂ ਇੱਦਾਂ ਲੱਗਦਾ ਹੁੰਦਾ ਬੰਦੇ ਨੂੰ ਬਈ ਨਵਾਂ ਨਵਾਂ ਲੱਗਦਾ ਹੁੰਦਾ ਸਾਰਾ ਕੁਝ, ਵੀ ਮੈਂ ਜਿਵੇਂ ਪਹਿਲੀ ਵਾਰੀ ਆਇਆ ਸੰਸਾਰ ਤੇ, ਬਈ ਜਗਤ ਤਾਂ ਪਹਿਲੀ ਵਾਰੀ ਹੀ ਵੇਖਿਆ, ਆਹ ਵੀ ਕਰਕੇ ਵੇਖ ਲਈਏ, ਆਹ ਵੀ ਵੇਖ ਲਈਏ, ਆਹ ਵੀ ਕਰਕੇ ਵੇਖ ਲਈਏ, ਜਿੱਦਾਂ ਵੀ ਪਹਿਲੀ ਵਾਰੀ ਵੇਖਿਆ ਜਗਤ। ਪਰ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਨਾ, ਗੁਰਬਾਣੀ ਨੂੰ ਵਿਚਾਰਦੇ ਹਾਂ, ਮਹਾਰਾਜ ਕਹਿੰਦੇ ਪਹਿਲੀ ਵਾਰ ਨਹੀਂ ਤੂੰ ਆਇਆ, ਖਾਤ ਪੀਤ ਖੇਲਤ ਹੱਸਤ ਭਰਮੇ ਜਨਮ
ਅਨੇਕ ਅਨੇਕਾਂ ਜਨਮ ਹੋ ਗਏ ਨੇ ਭਾਈ ਖਾਂਦੇ ਪੀਂਦੇ ਨੂੰ, ਆ ਜਿਹੜਾ ਕੁਝ ਹੁਣ ਤੂੰ ਕਰ ਰਿਹਾ ਇਹੋ ਜਿਹਾ ਕੁਝ ਕਰਦੇ ਨੂੰ ਤੈਨੂੰ ਸੈਂਕੜੇ ਨੀ ਹਜ਼ਾਰੀ ਜਨਮ ਲੱਖੀ ਜਨਮ ਤੂੰ ਲੈ ਚੁੱਕਿਆ, ਪਰ ਹੁਣ ਤਾਂ ਤੂੰ ਬੇਨਤੀ ਕਰਿਆ ਕਰ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ, ਮੈਨੂੰ ਨਾਨਕ ਨੂੰ ਤੇਰੀ ਆਸ ਰਹਿ, ਤੇਰੀ ਇਹ ਟੇਕ ਹੈ ਮਾਲਕਾ, ਮੈਨੂੰ ਭਵਜਲ ਤੋਂ ਕੱਢ ਲੈ। ਭਵਜਲ ਕੀ ਹੈ? ਭਵਜਲ ਦੇ ਵਿੱਚ ਸਾਡੀ ਜ਼ਿੰਦਗੀ ਚੱਲ ਰਹੀ ਹੈ, ਨਸ਼ੇ ਵਿਸ਼ੇ ਬਕਾਰ ਇਹਨੂੰ ਭਵਜਲ ਕਹਿੰਦੇ ਨੇ। ਕਹਿੰਦੇ ਬਹੁਤ ਜਨਮ ਬੀਤ ਗਏ ਨੇ, ਲਾਲਚ ਝੂਠ ਬਿਖੇ ਬਿਆਦ, ਇਹ ਦੇਹੀ ਮੈਂ ਬਾਸ, ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੁਖ ਨਿਵਾਸ। ਭਰਮਤ ਫਿਰਤ ਬਹੁਤ ਜਨਮ ਬਿਲਾਨੇ, ਤਨ ਸਰੀਰ ਭਾਵ ਮਨ, ਮਨ ਵੀ ਭਟਕਦਾ ਰਿਹਾ, ਮਨ ਵੀ ਸਥਿਰ ਨਹੀਂ ਰਹਿੰਦਾ, ਵਾਹਿਗੁਰੂ ਦੇ ਨਾਲ ਨਹੀਂ ਜੁੜਦਾ, ਗੁਰਬਾਣੀ ਨਾਲ ਨਹੀਂ ਜੁੜਦਾ, ਮਨ ਵੀ ਭਟਕਦਾ ਰਹਿੰਦਾ, ਜਨਮ ਵੀ ਕਈ ਗੁਜ਼ਰ ਜਾਂਦੇ ਨੇ। ਤਨ ਮਨ ਧਨ ਧਨ ਜੋ ਪੈਸਾ ਜੋ ਕੁਝ ਕਮਾਇਆ ਜ਼ਿੰਦਗੀ ਦੇ ਵਿੱਚ ਖੱਟੀ ਖੱਟੀ ਨਹੀਂ ਧੀਰੇ, ਕਈ ਜਨਮ ਗੁਜ਼ਰ ਗਏ ਮਾਇਆ ਦੇ ਮੋਹ ਦੇ ਵਿੱਚ ਭਟਕਦਿਆਂ ਨੂੰ ਟਕਾ ਦੇ ਵਿੱਚ ਨਹੀਂ ਆਏ, ਨਾ ਮਨ ਟਿਕਿਆ, ਨਾ ਤਨ ਸਥਿਰ ਰਹਿਆ, ਤੇ ਨਾ ਕਮਾਇਆ ਹੋਇਆ ਪੈਸਾ ਉਹਨੇ ਸਾਥ ਨਿਭਾਇਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਚਿਰਕਾਲ ਤੋਂ ਬਾਅਦ ਭਾਈ ਤੈਨੂੰ ਮਨੁੱਖਾ ਜਨਮ ਮਿਲਿਆ, ਬਹੁਤੇ ਯੁੱਗ ਫਿਰਦੇ ਫਿਰਦੇ ਨੂੰ, ਬਹੁਤੇ ਯੁੱਗ ਫਿਰਦੇ ਫਿਰਦੇ ਤੈਨੂੰ ਮਾਨਸ ਦੇ ਹੀ ਮਿਲ ਗਈ, ਬਹੁਤੇ ਯੁੱਗ ਫਿਰਦੇ ਫਿਰਦੇ ਨੂੰ, ਬਹੁਤੇ ਯੁੱਗ ਫਿਰਦੇ ਫਿਰਦੇ ਤੈਨੂੰ ਮਾਨਸ ਦੇ ਹੀ ਮਿਲ ਗਈ, ਬਹੁਤੇ ਯੁੱਗ ਫਿਰਦੇ ਤੈਨੂੰ ਮਾਨਸ ਦੇ ਹੀ ਮਿਲ ਗਈ, ਬਹੁਤੇ ਯੁੱਗ ਫਿਰਦੇ ਫਿਰਦੇ ਨੂੰ, ਇਹ ਯੁੱਗ ਫਿਰਦੇ ਫਿਰਦੇ ਤੈਨੂੰ ਮਾਨਸ ਦੇ ਹੀ ਮਿਲ ਗਈ, ਬਹੁਤੇ ਯੁੱਗ ਫਿਰਦੇ ਫਿਰਦੇ ਬਹੁਤੇ ਯੁੱਗ ਫਿਰਦੇ ਫਿਰਦੇ ਮਾਨਸ ਦੇ ਹੀ ਮਿਲ ਗਈ, ਬਹੁਤੇ ਯੁੱਗ ਫਿਰਦੇ ਫਿਰਦੇ ਨੂੰ, ਬਹੁਤੇ ਯੁੱਗ ਫਿਰਦੇ ਫਿਰਦੇ ਨੂੰ, ਇਹੋ ਤੇਰੀ ਵਾਰੀ ਹੈ ਮਨ ਮੇਰਿਆ, ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ ਹੈ ਮਨ ਮੇਰਿਆ, ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ ਹੈ ਮਨ ਮੇਰਿਆ, ਗੋਬਿੰਦ ਮਿਲਣ ਦੀ, ਇਹੋ ਤੇਰੀ ਵਾਰੀ ਹੈ ਮਨ ਮੇਰਿਆ, ਓ ਗੋਬਿੰਦ ਮਿਲਣ, ਭਾਈ ਪ੍ਰਾਪਤ ਮਨੁੱਖ ਦਿਓ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਬਰ ਕਾਜ ਤੇਰੇ ਕਿਤੇ ਨਕਾਮ, ਮਿਲ ਸਾਧ ਸੰਗਤ ਤਜ ਕੇਵਲ ਨਾ, ਤਨ ਮਨ ਧਨ ਨਹੀਂ ਧੀਰੇ, ਧੀਰਜ ਦੇ ਵਿੱਚ ਨਹੀਂ ਆਇਆ, ਮਨ ਵੀ ਨਹੀਂ ਟਿਕਿਆ, ਤਨ ਵੀ ਸਥਿਰ ਨਹੀਂ ਰਹਿੰਦਾ,
ਧਨ ਦੇ ਕਰਕੇ ਕਮਾਇਆ ਹੋਈ ਮਾਇਆ ਪੈਸਾ ਇਹ ਵੀ ਸਥਿਰ ਸਦਾ ਸਾਥ ਨਹੀਂ ਨਿਭਾਉਂਦਾ। ਲਾਲਚ ਬਿਖ ਕਾਮ ਲੁਭਦ ਰਾਤਾ, ਲੋਭ ਰੂਪੀ ਜ਼ਹਿਰ ਦੇ ਵਿੱਚ ਰਚ ਗਿਆ। ਮਨ ਬਿਸਰੇ ਪ੍ਰਭ ਹੀਰੇ, ਹੀਰੇ ਵਰਗਾ ਵਾਹਿਗੁਰੂ, ਹੀਰੇ ਵਰਗਾ ਪਰਮਾਤਮਾ ਦਾ ਨਾਮ ਉਹ ਤਾਂ ਮਨ ਚੋਂ ਲਿਕੜ ਗਿਆ, ਵਿਸਰ ਗਿਆ, ਭੁੱਲ ਗਿਆ। ਵਿਕਾਰਾਂ ਦੇ ਜ਼ਹਿਰ ਨੂੰ ਇਹਨੇ ਇਕੱਠਾ ਕਰ ਲਿਆ। ਬਿਖ ਫਲ ਸੰਚ ਭਰੇ ਮਨ ਬੋਰੇ, ਪਰਮ ਪੁਰਖ ਪ੍ਰਭ ਮਨ ਵਿਸਰੇ। ਏਦਾਂ ਭਗਤ ਧੰਨਾ ਜੀ ਸਮਝਾਉਂਦੇ ਨੇ, ਮਨ ਦੀ ਹਾਲਤ ਨੂੰ ਬਿਆਨ ਕਰਦੇ ਨੇ। ਕਹਿੰਦੇ ਏਦਾਂ ਬੰਦੇ ਦਾ ਜੀਵਨ ਨਸ਼ਿਆਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਗੁਜ਼ਰ ਜਾਂਦਾ ਹੈ। ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨਾ ਜਾਂਦੇ ਆ। ਬਿਖ ਫਲ ਮੀਠ ਲੱਗੇ, ਜਿਹੜੇ ਜ਼ਹਿਰ ਜ਼ਹਿਰ ਰੂਪੀ ਵਿਕਾਰ ਨੇ ਮੇਰੇ ਆ ਕਮਲਿਆ ਮਨਾ, ਉਹ ਤੈਨੂੰ ਮਿੱਠੇ ਲੱਗਦੇ ਨੇ। ਬਿਖ ਫਲ ਮੀਠ ਲੱਗੇ ਮਨ ਬੋਰੇ, ਬੋਲੇ ਕਮਲਿਆ ਮੇਰੇ ਆ ਮਨਾ। ਇੱਦਾਂ ਨਾਲੇ ਤਾਂ ਭਗਤ ਧੰਨਾ ਜੀ ਆਪਣੇ ਖੇਤ ਵਿੱਚ ਖੇਤੀ ਕਰਦੇ ਨੇ, ਕੰਮ ਕਰਦੇ ਨੇ, ਤੇ ਜਦੋਂ ਗੁਰਮੁਖ ਆਉਂਦੇ ਨੇ, ਸਾਧੂ ਆਉਂਦੇ ਨੇ, ਸਤਸੰਗੀ ਆਉਂਦੇ ਨੇ, ਤੇ ਫਿਰ ਇੱਦਾਂ ਸ਼ਬਦ ਦੀਆਂ ਵਿਚਾਰਾਂ ਸੁਣਾਉਂਦੇ ਨੇ, ਆਤਮਕ ਗਿਆਨ ਦੇ ਵਚਨ ਸੁਣਾਉਂਦੇ ਨੇ। ਕਿ ਇਹ ਇਹ ਜਿਹੜਾ ਮਨ ਹੈ ਸਾਡਾ, ਇਹਨੂੰ ਵਿਕਾਰ ਚੰਗੇ ਲੱਗਦੇ ਨੇ। ਵਿਕਾਰ ਮਿੱਠੇ ਲੱਗਦੇ ਨੇ। ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਮੀਠ ਲੱਗੇ, ਮੀਠ ਲੱਗੇ ਮਨ ਬੋਰੇ, ਬਿਖ ਫਲ ਮੀਠ ਲੱਗੇ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਬਿਖ ਫਲ ਮੀਠ ਲੱਗੇ ਮਨ ਬੋਰੇ, ਚਾਰ ਵਿਚਾਰ ਨ ਜਾਣਿਆ, ਗੁਣ ਤੇ ਪ੍ਰੀਤ ਬੜੀ ਅਨ ਪੀਤਰ, ਜਨਮ ਮਰਨ ਫਿਰ ਤਾਨਿਆ, ਗੁਣ ਤੇ ਪ੍ਰੀਤ ਬੜੀ ਅਨ ਪੀਤਰ, ਜਨਮ ਮਰਨ ਫਿਰ ਤਾਨਿਆ,
लगे मीठ लगे मन बौरे बिख फल मीठ लगे मीठ लगे मीठ लगे मन बौरे बिख फल मीठ लगे मीठ लगे मीठ लगे मन बौरे बिख फल मीठ लगे मीठ लगे मीठ लगे मन बौरे बिख फल मीठ लगे मीठ लगे लगे मन बौरे बिख फल मीठ लगे मीठ लगे मन बौरे बिख फल मीठ लगे बिख फल मीठ लगे मन बौरे बौलिया कमलिया मना ब्यो रूपी बकार ये तेनू मिठे लगते ने हुण मिठे लगते ने शराब चंगी लगती है मिठी लगती है ता ही नहीं छड़दा नशे मिठे लगते ने ता ही नहीं छड़दा समझांदे ने मन नू समझांदे ने साडे नू बिख फल मीठ लगे मन बौरे चार विचार ना जाने चार विचार भाव चंगे विचार चंगे ते माड़े दी परख नहीं करनी सिखिया चार विचार नफा नुकसान नहीं समझदा भी नशे मेरे शरीर नू गाड़दे ने पैसा बर्बाद करदे ने शरीर रोगी हुंदा है ते समाज दे विच भी चंगी इज्जत नहीं बनदी ये चार विचार भाव के चंगे माड़े दी परख करनी नहीं सिखिया तू सोझी नहीं लई चार विचार ना जानिया गुण ते प्रीत बड़ी अन भीतर गुण ते भाव गुणा वालों हटके गुणा वालों टुट के गुण ते प्रीत बड़ी अन अन भीतर अन मतलब होर चीजा दे नाल प्रीत पै गई तेरी होर पदार्थां दे नाल वस्तुआं दे नाल प्रीत पा लई जिहड़े चंगे गुण ने जिन्हां नूं भगती कहिंदे ने ओह चंगे गुणां तों प्रीत टुट गई गुण ते प्रीत बड़ी अनभांती होर पासे प्रीत जुड़ गई तेरी ते चंगे गुणां वल्लों तेरी प्रीत टुट गई फिर की होया कहिंदे जन्म मरन फिर तानिया जन्म मरण दा ताणा तणी जा रहे तू ताणा तणदा जी मन साडा ताणा तण रहे मन जम्मण मरण दा पिछले कीते अज भोग रहा है ते अज जिहड़े विचार इहदे दिमाग विच चलदे ने गलत विचारां चलदियां ने गलत बिमतां चलदियां ने ओह कहिंदे जम्मण मरण दा ताणा तणिया जा रहा है अज तणदा ते कल नूं बुणेगा जन्म मरण फिर तानिया इदां जम्मण मरण दा ताणा तणी जाना ते बुणी जाना है गुण ते प्रीत बड़ी अन भीतर जन्म मरण फिर तानिया इदां भगत धन्ना जी समझाउंदे ने अगली पंक्ति पढ़े होई जुगत जान नहीं हृदय निवासी जलत जाल जम फंद परे जुगत जान नहीं हृदय निवासी जुगत जान नहीं हृदय निवासी जिंदगी जीवन दी जुगती समझ के मन विच नहीं वसाई जुगत जान नहीं हृदय निवासी जलत जाल जम फंद परे जलत जाल जम फंद परे जमा दे फंदे दे जाल विच फसदा जा रहे हैं जिंदगी जीवन दी जुगती नहीं सिखी भाई जुगती जीवन दी जुगती जिंदगी जीवन दी सोहणे ढंग नाल गुजारा करन दी जुगती गुरबाणी सिखाउंदी है महाराज सिखाउंदे ने मेरिया कमलिया मूर्खा मना जुगत जान नहीं हृदय निवासी जिंदगी जीवन दी जुगती जानी नहीं समझी नहीं मन विच नहीं वसाई जलत जाल जलदा ही रहना है जम फंद परे जमां दे फंदे विच इदां फस रहे हैं जिवें जाल दे विच मछली फस रही हुंदी है
ਇਦਾਂ ਕਹਿੰਦੇ ਤੂੰ ਔਗਣਾਂ ਨੂੰ ਇਕੱਠੇ ਕਰੀ ਜਾਂਦਾ ਤੇ ਗੁਣਾਂ ਨੂੰ ਛੱਡੀ ਜਾਂਦਾ ਹੈ। ਅਗਲੀਆਂ ਪੰਕਤੀਆਂ ਭਿੱਖ ਫਲ ਸੰਚ ਪਰੇ ਮਨ ਐਸੇ ਪਰਮ ਪੁਰਖ ਪ੍ਰਭ ਮਨ ਵਿਸਰੇ। ਬਿਖ ਫਲ ਸੰਚ ਭਰੇ ਮਨ ਬੋਰੇ ਪਰਮ ਪੁਰਖ ਪ੍ਰਭ ਮਨ ਵਿਸਰੇ। ਬਿਖ ਵਿਉ ਦੇ ਜ਼ਹਿਰ ਦੇ ਫਲ ਇਕੱਠੇ ਕਰ ਲਏ, ਸੰਚ ਭਰੇ ਸੰਚ ਭਾਵ ਆਪਣਾ ਅੰਤਕਰਨ ਭਰ ਲਿਆ, ਦਿਮਾਗ ਭਰ ਲਿਆ ਗਲਤ ਵਿਚਾਰਾਂ ਦੇ ਨਾਲ, ਗਲਤ ਗੱਲਾਂ ਦੇ ਨਾਲ, ਗਲਤ ਬਿਉਂਤਾਂ ਦੇ ਨਾਲ। ਬਿਖ ਫਲ ਬਿਖ ਵਿਉ ਨੂੰ ਕਹਿੰਦੇ ਨੇ ਜ਼ਹਿਰ ਨੂੰ। ਬਿਖ ਫਲ ਸੰਚ ਭਰੇ ਮਨ ਐਸੇ ਜ਼ਹਿਰ ਦੇ ਫਲ ਇਕੱਠੇ ਕਰ ਲੈ ਤੂੰ ਪਰਮ ਪੁਰਖ ਪ੍ਰਭ ਮਨ ਵਿਸਰੇ। ਪਰਮ ਪੁਰਖ ਪ੍ਰਭ ਮਨ ਵਿਸਰੇ, ਸੁਖ ਸਰੂਪ ਪਰਮਾਤਮਾ ਤੇਰੇ ਮਨ ਤੋਂ ਵਿਸਰ ਗਿਆ, ਉਹਨੂੰ ਭੁੱਲ ਗਿਆ ਤੂੰ। ਜ਼ਹਿਰ ਇਕੱਠਾ ਕਰ ਲਿਆ, ਵਿਉ ਇਕੱਠਾ ਕਰ ਲਿਆ, ਜਿਹੜਾ ਪਰਮੇਸ਼ਰ ਸੁੱਖ ਦੇਣ ਵਾਲਾ ਹੈ ਉਹ ਤੇ ਮਨ ਤੋਂ ਭੁਲਾ ਦਿੱਤਾ, ਕੱਢ ਦਿੱਤਾ ਆਪਣੇ ਅੰਦਰੋਂ, ਭਾਵ ਕਿ ਮਾਲਕ ਨੂੰ ਹਿਰਦੇ ਵਿੱਚ ਨਹੀਂ ਵਸਾਇਆ, ਗਲਤ ਸੋਚਾਂ ਗਲਤ ਵਿਚਾਰਾਂ ਅੰਦਰ ਇਕੱਠੀਆਂ ਕਰ ਲਈਆਂ, ਜ਼ਹਿਰ ਇਕੱਠਾ ਕਰ ਲਿਆ। ਚਲੋ ਅੱਗੇ, ਗਿਆਨ ਪ੍ਰਵੇਸ਼ ਗੁਰਹਿ ਧਨ ਦੀਆ, ਧਿਆਨ ਮਨ ਮਨ ਏਕ ਮੈ। ਗਿਆਨ ਪ੍ਰਵੇਸ਼ ਗੁਰਹਿ ਧਨ ਦੀਆ, ਗੁਰੂ ਨੇ ਮੈਨੂੰ ਇਹੋ ਜਿਹਾ ਸੱਚਾ ਧਨ ਦੇ ਦਿੱਤਾ, ਮੇਰੀ ਸੁਰਤ ਉਸ ਗਿਆਨ ਦੇ ਵਿੱਚ ਪ੍ਰਵੇਸ਼ ਕਰ ਗਈ। ਗਿਆਨ ਪ੍ਰਵੇਸ਼ ਗੁਰਹਿ ਧਨ ਦੀਆ, ਧਿਆਨ ਮਾਨ ਮਨ ਏਕਮਏ। ਮੇਰਾ ਧਿਆਨ ਤੇ ਮੇਰਾ ਮਨ ਇੱਕ ਹੋ ਗਿਆ, ਭਾਵ ਕਿ ਇੱਕ ਹੋ ਕੇ ਅਕਾਲ ਪੁਰਖ ਦੇ ਨਾਲ ਜੁੜਨ ਲੱਗ ਗਿਆ। ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਕਿਰਪਾ ਦੁਆਰਾ ਗੁਰੂ ਤੋਂ ਚੰਗਾ ਗਿਆਨ ਜਦੋਂ ਸੁਣ ਕੇ ਸਮਝ ਲਿਆ। ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਗੁਰੂ ਨੇ ਗਿਆਨ ਦਾ ਧਨ ਦਿੱਤਾ, ਧਿਆਨ ਮਾਨ ਮਨ ਏਕਮਏ। ਕਹਿੰਦੇ ਇੱਕ ਮਨ ਹੁਣ ਇੱਕ ਹੋ ਕੇ ਮਨ ਸੁਰਤ ਇੱਕ ਹੋ ਕੇ ਪਰਮਾਤਮਾ ਨੂੰ ਸਮਝਣ ਲੱਗ ਗਿਆ। ਚਲੋ, ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਪ੍ਰੇਮ ਭਗਤ ਮਾਨੀ ਸੁਖ ਜਾਣਿਆ। ਪ੍ਰੇਮ ਭਗਤੀ ਕੀ? ਪ੍ਰੇਮਾ ਭਗਤੀ, ਪ੍ਰੇਮਾ ਭਗਤੀ ਕੀ ਹੁੰਦੀ ਹੈ? ਪਰਮਾਤਮਾ ਦੇ ਨਾਲ ਪਿਆਰ ਕਰਨਾ, ਪਰਮਾਤਮਾ ਨੂੰ ਆਪਣਾ ਬਹੁਤ ਨਜ਼ਦੀਕੀ ਜਾਣ ਕੇ, ਪਿਆਰਾ ਸਮਝ ਕੇ, ਮਿੱਤਰ ਸਮਝ ਕੇ ਉਹਦੇ ਨਾਲ ਪ੍ਰੇਮ ਕਰਨਾ। ਕਿਉਂਕਿ ਗੁਰਬਾਣੀ ਪਰਮਾਤਮਾ ਦੇ ਨਾਲ ਪ੍ਰੇਮ ਕਰਨਾ ਸਿਖਾਉਂਦੀ ਹੈ। ਜਿੱਦਾਂ ਅਸੀਂ ਸੰਸਾਰ ਦੇ ਨਾਲ ਪ੍ਰੇਮ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਪ੍ਰੇਮ ਕਰਦੇ ਹਾਂ, ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਪ੍ਰੇਮ ਕਰਦੇ ਹਾਂ, ਮਹਾਰਾਜ ਇਹ ਸਿਖਾਉਂਦੇ ਨੇ, ਕਹਿੰਦੇ ਭਾਈ ਰੱਬ ਤੋਂ ਡਰਿਆ ਨਾ ਕਰ, ਰੱਬ ਦੇ ਨਾਲ ਪ੍ਰੇਮ ਕਰਿਆ ਕਰ। ਜਿਹਦਾ ਡਰ ਹੋਵੇ ਨਾ ਉਹਦਾ ਪ੍ਰੇਮ ਨਹੀਂ ਹੁੰਦਾ ਅੰਦਰ, ਜੀ ਤੋਂ ਹਰ ਵਕਤ ਡਰ ਲੱਗੇ ਉਹਦਾ ਪ੍ਰੇਮ ਨਹੀਂ ਹੁੰਦਾ। ਤੇ ਮਹਾਰਾਜ ਕਹਿੰਦੇ ਨੇ ਪ੍ਰੇਮ ਕਰਿਆ ਕਰ, ਪਰਮਾਤਮਾ ਦੇ ਨਾਲ ਪਿਆਰ ਕਰਿਆ ਕਰ, ਕਿ ਪਰਮਾਤਮਾ ਮੇਰੇ ਨਾਲ ਕਿੰਨਾ ਪਿਆਰ ਕਰਦਾ ਹੈ। ਰੱਬ ਨੇ ਮੇਰੇ ਤੇ ਤਰਸ ਕਰਕੇ ਮੇਰੇ ਤੇ ਪ੍ਰੇਮ ਕੀਤਾ ਤਾਂ ਮੈਨੂੰ ਆ ਮਾਨਸ ਜਨਮ ਦਿੱਤਾ। ਅਕਾਲ ਪੁਰਖ ਨੇ ਕਿਰਪਾ ਕੀਤੀ ਮੇਰੇ ਤੇ, ਉਹਨੇ ਮੈਨੂੰ ਸਰੀਰ ਦਿੱਤਾ, ਧਨ ਦਿੱਤਾ, ਪਰਿਵਾਰ ਦਿੱਤਾ, ਮੈਨੂੰ ਅਕਲ ਦਿੱਤੀ, ਮੈਨੂੰ ਸੋਝੀ ਦਿੱਤੀ। ਇੱਦਾਂ ਪਰਮਾਤਮਾ ਦੇ ਨਾਲ ਪਿਆਰ ਕਰਿਆ ਕਰ ਅਕਾਲ ਪੁਰਖ ਦੇ ਨਾਲ। ਚਲੋ, ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਸੁਖ ਸਮਝ ਲਿਆ ਵੀ ਆਹ ਚੀਜ਼ ਜਿਹੜੀ ਹੈ ਸੁਖ ਦੇਣ ਵਾਲੀ ਹੈ ਤੇ ਆਹ ਦੁੱਖ ਦੇਣ ਵਾਲੀ ਹੈ।
ਤ੍ਰਿਪਤ ਅਗਾਨੇ ਮੁਕਤ ਪਾਏ। ਤ੍ਰਿਪਤ ਅਗਾਨੇ, ਤ੍ਰਿਪਤ ਹੋ ਗਏ। ਅਗਾਨੇ ਦਾ ਮਤਲਬ ਹੈ ਰੱਜ ਗਏ। ਮੁਕਤ ਪਏ, ਕਹਿੰਦੇ ਮੁਕਤ ਹੋ ਗਏ। ਲੋਕ ਤਾਂ ਮਰ ਕੇ ਮੁਕਤ ਹੁੰਦੇ ਨੇ ਤੇ ਧੰਨਾ ਜੀ ਕਹਿੰਦੇ ਅਸੀਂ ਤਾਂ ਜਿਉਂਦੇ ਜੀ ਮੁਕਤ ਹੋ ਗਏ। ਉਹ ਮੁਕਤੀ ਦੀ ਤਾਂ ਸਾਨੂੰ ਲੋੜ ਹੀ ਨਹੀਂ ਜਿਹੜੀ ਮਰਨ ਤੋਂ ਬਾਅਦ ਮਿਲਦੀ ਹੈ। ਅਸੀਂ ਤਾਂ ਆਹ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਕਰਨੀ ਹੈ। ਮੁਕਤੀ ਕੀ? ਮਨ ਬਕਾਰ ਛੱਡ ਗਿਆ, ਬੁਰਾ ਸੋਚਣਾ ਛੱਡ ਗਿਆ, ਬੁਰਾ ਕਰਨਾ ਛੱਡ ਗਿਆ, ਇੱਕ ਪਰਮਾਤਮਾ ਦਾ ਪ੍ਰੇਮ ਅੰਦਰ ਪੈਦਾ ਹੋ ਗਿਆ, ਇਹਨੂੰ ਮੁਕਤੀ ਕਹਿੰਦੇ ਨੇ। ਇਹ ਮੁਕਤੀ ਭਗਤਾਂ ਨੇ, ਗੁਰੂਆਂ ਨੇ ਦੱਸੀ ਹੈ ਆਪਾਂ ਨੂੰ। ਔਰ ਇਹ ਉਹ ਮੁਕਤੀ ਹੈ ਜਿਹੜੀ ਜਿਉਂਦੇ ਜੀ ਪ੍ਰਾਪਤ ਹੁੰਦੀ ਹੈ ਬੰਦੇ ਨੂੰ। ਮਰਨ ਤੋਂ ਬਾਅਦ ਵਾਲੀ ਮੁਕਤੀ, ਮੂਏ ਹੋਏ ਜੋ ਮੁਕਤ ਦੇ ਹੋਗੇ, ਤੇਰੀ ਮੁਕਤ ਨਾ ਜਾਣੇ ਕੋਇਲਾ। ਤ੍ਰਿਪਤ ਅਗਾਨੇ, ਤ੍ਰਿਪਤ ਹੋ ਗਏ, ਰੱਜ ਗਏ, ਮੁਕਤ ਭਏ, ਮੁਕਤ ਹੋ ਗਏ ਹੁਣ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਗਾਨੇ ਮੁਕਤ ਭਏ। ਅੱਗੇ ਸੁਣੋ। ਜੋਤ ਸਮਾਏ ਸਮਾਨੀ ਜਾਕੇ, ਅਛਲੀ ਪ੍ਰਭ ਪਹਿਚਾਨਿਆ। ਅਛਲੀ ਪ੍ਰਭ ਪਹਿਚਾਨਿਆ, ਅਛਲੀ ਦਾ ਮਤਲਬ ਹੈ ਨਾ ਛਲਿਆ ਜਾਣ ਵਾਲਾ ਪਰਮਾਤਮਾ ਮੈਂ ਪਛਾਣ ਲਿਆ। ਜੋਤ ਸਮਾਏ, ਉਹ ਵਾਹਿਗੁਰੂ ਦੀ ਜੋਤ ਦੇ ਵਿੱਚ ਸਮਾ ਗਈ ਸੁਰਤ ਮੇਰੀ। ਅਛਲੀ ਨਾ ਛਲਿਆ ਜਾਣ ਵਾਲਾ ਪਰਮਾਤਮਾ ਉਹ ਮੈਂ ਪਛਾਣ ਲਿਆ। ਆਖਰੀ ਪੰਕਤੀਆਂ ਵਿੱਚ ਸਮਝਾਉਂਦੇ ਨੇ, ਧੰਨੇ ਧੰਨ ਪਾਇਆ ਧਰਨੀ ਤਰ, ਮਿਲ ਜਨ ਸੰਤ ਸਮਾਨਿਆ। ਧੰਨੇ ਧੰਨ ਪਾਇਆ ਧਰਨੀ ਤਰ, ਮਿਲ ਜਨ ਸੰਤ ਸਮਾਨਿਆ। ਸੰਤ ਜਨਾਂ ਦੇ ਨਾਲ ਮਿਲ ਕੇ ਭਾਵ ਸਾਧ ਸੰਗਤ ਕਰਕੇ ਮੈਂ ਧੰਨੇ ਨੇ। ਧੰਨੇ ਧੰਨ ਪਾਇਆ ਧਰਨੀ ਧਰ, ਧਰਨੀ ਧਰ ਭਾਵ ਪਰਮੇਸ਼ਰ ਦੇ ਨਾਮ ਦਾ, ਵਾਹਿਗੁਰੂ ਦੇ ਗਿਆਨ ਦਾ ਸੱਚਾ ਧਨ ਮੈਂ ਪ੍ਰਾਪਤ ਕਰ ਲਿਆ। ਪ੍ਰਾਪਤ ਕਿਵੇਂ ਕੀਤਾ? ਸਾਧ ਸੰਗਤ ਕਰਕੇ, ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ। ਮਿਲ ਜਨ ਸੰਤ ਸਮਾਨਿਆ, ਰੱਬ ਦੇ ਨਾਲ ਪਿਆਰ ਕਰਨ ਵਾਲਿਆਂ ਦੀ ਸੰਗਤ ਕਰਕੇ ਮੈਂ ਸੱਚਾ ਧਨ ਪ੍ਰਾਪਤ ਕਰ ਲਿਆ। ਏਦਾਂ ਭਗਤ ਧੰਨਾ ਜੀ ਦੇ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਐਸੇ ਰੱਬ ਦੇ ਪਿਆਰੇ ਭਗਤ, ਭਗਤ ਨੂੰ ਬਨ ਆਈ, ਮਨ ਤਨ ਗਲਤ ਭਏ ਤਹਿ ਸੰਗੇ, ਆਪਨ ਲੀਏ ਮਿਲਾਈ। ਕਹਿੰਦੇ ਭਗਤੀ ਤਾਂ ਭਗਤਾਂ ਨੂੰ ਇਹ ਬਣ ਕੇ ਆਈ ਹੈ, ਜਿੱਦਾਂ ਸ਼ਰਾਬ ਸ਼ਰਾਬੀਆਂ ਨੂੰ ਇਹ ਬਣੀ ਹੈ। ਇਹੋ ਜੇ ਅਮਲੀ ਵੀ ਵੇਖੇ ਨੇ। ਇੱਕ ਸੀ ਕੋਈ ਫੀਮ ਖਾਣ ਵਾਲਾ, ਕਹਿੰਦਾ ਜੇ ਕੋਠਾ ਭਰਿਆ ਹੋਵੇ ਨਾ ਫੀਮ ਦਾ ਕੋਠਾ, ਮੈਂ ਤਾਂ ਖਾ ਖਾ ਕੇ ਨਾ ਆਥਣ ਨੂੰ ਉਹ 'ਚ ਬਹਿਣ ਜੋਗਾ ਥਾਂ ਕਰ ਲਵਾਂ। ਉਹ ਸੋਚਦੇ ਨੇ ਵੀ ਨਸ਼ੇ ਸਾਡੇ ਲਈ ਇਹ ਬਣੇ ਨੇ, ਸ਼ਰਾਬੀ ਸੋਚਦਾ ਵੀ ਸ਼ਰਾਬ ਸਾਡੇ ਲਈ ਇਹ ਬਣੀ ਹੈ। ਇੱਦਾਂ ਹੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ, ਕਹਿੰਦੇ ਭਗਤ ਭਗਤਨ ਹੂੰ ਬਣ ਆਈ। ਇਹ ਜਿਹੜੇ ਰੱਬੀ ਗੁਣ ਨੇ, ਚੰਗੇ ਗੁਣ ਨੇ, ਇਹ ਭਗਤ ਜਿਨ੍ਹਾਂ ਨੂੰ ਹੀ ਭਾਈ ਬਣ ਆਏ ਨੇ। ਉਹ ਭਗਤ ਕੌਣ ਨੇ? ਚੰਗੇ ਗੁਣ ਗ੍ਰਹਿਣ ਕਰਨ ਵਾਲੇ, ਜਿਹੜੇ ਬਕਾਰਾਂ ਤੋਂ ਨਸ਼ਿਆਂ ਤੋਂ ਅੱਕ ਗਏ ਵੀ ਅਸੀਂ ਹੁਣ ਆਪਣਾ ਜੀਵਨ ਅੱਛਾ ਬਣਾਉਣਾ ਹੈ, ਅਸਾਂ ਆਪਣਾ ਜੀਵਨ ਵਧੀਆ ਬਣਾਉਣਾ ਹੈ, ਅਸਾਂ ਆਪਣਾ ਜੀਵਨ ਚੰਗਾ ਬਣਾਉਣਾ ਹੈ। ਬੜਾ ਕੁਝ ਖਾ ਕੇ ਪੀ ਕੇ ਵੇਖ ਲਿਆ, ਬੜਾ ਪੈਸਾ ਨਸ਼ਿਆਂ ਵਿਸ਼ਿਆਂ ਬਕਾਰਾਂ ਵਿੱਚ ਬਰਬਾਦ ਕਰ ਲਿਆ, ਬੜਾ ਕੁਝ ਕਰਕੇ ਵੇਖ ਲਿਆ, ਪਰ ਹੁਣ ਅਸੀਂ ਇੱਧਰੋਂ ਆਪਣੇ ਮਨ ਨੂੰ ਮੋੜ ਲੈਣਾ। ਮੁੜ ਜਾਂਦਾ ਜੀ ਮਨ ਜੇ ਕੋਈ ਮੋੜ ਨਾ ਚਾਹੇ, ਜੇ ਕੋਈ ਆਪਣੇ ਮਨ ਨੂੰ ਮੋੜ ਨਾ ਚਾਹੇ ਨਾ ਮਨ ਮੁੜ ਜਾਂਦਾ ਹੈ। ਜੇ ਮੋੜ ਨਾ ਚਾਹੇ ਤਾਂ ਚੰਗੀ ਸੰਗਤ ਸ਼ੁਰੂ ਕਰ ਲਵੇ ਕਰਨੀ। ਭਗਤ ਭਗਤਨ ਹੂੰ ਬਣ ਆਈ, ਮਨ ਤਨ ਗਲਤ ਭਏ ਤਿਹ ਸੰਗੇ।
ਆਪਨ ਲਈਏ ਮਿਲਾਈ। ਵਾਹਿਗੁਰੂ ਜੀ ਆਪੀ ਮਿਲਾ ਲੈਂਦੇ ਨੇ, ਮਨ ਤੇ ਤਨ ਪਰਮਾਤਮਾ ਦੀ ਸੰਗਤ ਕਰਨ ਲੱਗ ਜਾਂਦਾ ਹੈ। ਗਾਵਣ ਹਾਰੀ ਗਾਵੈ ਗੀਤ ਤੇ ਉਧਰੈ ਵਸੈ ਜਿਸ ਚੀਤ। ਗਾਵਣ ਹਾਰੀ ਭਾਵ ਦੁਨੀਆ, ਗਾਵਣ ਹਾਰੀ ਭਾਵ ਲੁਕਾਈ। ਰਸਮੀ ਗੀਤ ਗਾਉਂਦੀ ਹੈ, ਰਸਮਾਂ ਬਣੀਆਂ ਨੇ ਨਾ, ਰਸਮਾਂ ਕਿੰਨੇ ਅਸੀਂ ਕਥਾਕਾਰ ਕੀਰਤਨ ਵਾਲੇ ਰਾਗੀ ਢਾਡੀ ਕਿੰਨੇ ਗਾ ਰਹੇ ਨੇ, ਕਿੰਨੀ ਦੁਨੀਆ ਗਾ ਰਹੀ ਹੈ ਪਰਮਾਤਮਾ ਨੂੰ। ਰੀਤੀਆਂ ਰਸਮਾਂ ਰਿਵਾਜਾਂ ਦੁਆਰਾ ਸਾਰੀ ਇਹ ਦੁਨੀਆ ਕਹਿੰਦੇ ਗਾ ਰਹੀ ਹੈ। ਗਾਵਣ ਹਾਰੀ ਗਾਵੈ ਗੀਤ, ਭਲਾ ਕਿਹਦਾ ਹੁੰਦਾ ਤੇ ਉਧਰ ਹੈ ਵਸੈ ਜਿਸ ਚੀਤ। ਗਾਇਆ ਹੋਇਆ ਜਿਹਦੇ ਚਿੱਤ ਵਿੱਚ ਵਸ ਜਾਂਦਾ ਹੈ, ਜਿਹਦੇ ਹਿਰਦੇ ਵਿੱਚ ਗਾਇਆ ਹੋਇਆ ਬੋਲਿਆ ਹੋਇਆ ਵਸ ਜਾਂਦਾ ਹੈ, ਉਦਾਂ ਤਾਂ ਕਹਿੰਦੇ ਰਸਮੀ ਰਸਮੀ ਤਾਂ ਸਾਰੀ ਲੁਕਾਈ ਗੀਤ ਗਾ ਰਹੀ ਹੈ ਪਰਮਾਤਮਾ ਦੇ। ਬੜੇ ਲੋਕ ਗਾ ਰਹੇ ਨੇ, ਭਲਾ ਉਧਾਰ ਉਹਨਾਂ ਦਾ ਹੁੰਦਾ ਹੈ ਤੇ ਉਧਰ ਹੈ ਵਸੈ ਜਿਹ ਚੀਤ। ਪੇਖੈ ਬਿੰਜਨ ਪਰੋਸਣ ਹਾਰੈ, ਪੇਖੈ ਬਿੰਜਨ ਪਰੋਸਣ ਹਾਰੈ। ਬਿੰਜਨ ਕਹਿੰਦੇ ਨੇ ਪਦਾਰਥਾਂ ਨੂੰ, ਕਈ ਕਿਸਮ ਦੇ ਦਾਲਾਂ ਸਬਜ਼ੀਆਂ ਮਿਸ਼ਟਾਨ ਕਰਾਰੇ ਭੋਜਨ ਬਣਾ ਕੇ ਨਾ ਬਣਾ ਕੇ ਜਿਹੜਾ ਵਰਤਾਉਣ ਵਾਲਾ ਹੁੰਦਾ ਹੈ ਪਰੋਸਣ ਹਾਰੈ। ਪੇਖੈ ਬਿੰਜਨ ਪਰੋਸਣ ਹਾਰ ਹੈ, ਭੋਜਨ ਪ੍ਰਸ਼ਾਦਾ ਦਾਲਾਂ ਸਬਜ਼ੀਆਂ ਬਣਾ ਬਣਾ ਕੇ ਰੱਖ ਲਈਆਂ। ਜਿਹੜੀ ਮਾਤਾ ਸਾਡੀ ਭੈਣ ਬੀਬੀ ਜਿਹੜੀ ਵਰਤਾਵੀ ਹੁੰਦੀ ਹੈ, ਪਰੋਸ ਪਰੋਸ ਕੇ ਕੌਲੀਆਂ ਵਿੱਚ ਥਾਲਾਂ ਵਿੱਚ, ਲਓ ਜੀ ਛਕ ਲਓ, ਲਓ ਜੀ ਛਕ ਲਓ। ਉਹ ਜਿਹੜਾ ਪਰੋਸਣ ਵਾਲਾ ਹੁੰਦਾ ਉਹ ਤਾਂ ਵੇਖਦਾ ਹੀ ਹੈ, ਖਾਂਦਾ ਨਹੀਂ। ਪੇਖੈ ਬਿੰਜਨ ਪਰੋਸਣ ਹਾਰ ਹੈ, ਕਹਿੰਦੇ ਜਿਵੇਂ ਮਿਸ਼ਟਾਨ ਭੋਜਨਾਂ ਨੂੰ ਅਨੇਕ ਪ੍ਰਕਾਰ ਦੇ ਪਦਾਰਥਾਂ ਨੂੰ ਵਰਤਾਉਣ ਵਾਲਾ ਪਰੋਸਣ ਵਾਲਾ ਵੇਖਦਾ ਹੀ ਹੈ ਇਕੱਲਾ। ਹੁਣ ਹੁੰਦਾ ਹੀ ਹੈ ਨਾ ਘਰਾਂ ਵਿੱਚ ਰਿਸ਼ਤੇਦਾਰ ਆ ਗਏ, ਕਈ ਦਾਲਾਂ ਸਬਜ਼ੀਆਂ ਬਣਾ ਲਈਆਂ, ਕਸਟਰਡ ਬਣਾ ਲਿਆ, ਸੇਵੀਆਂ ਬਣਾ ਲਈਆਂ, ਦਾਲਾਂ ਸਬਜ਼ੀਆਂ ਕਰਾ ਲਏ, ਲੂਣ ਪਾਏ, ਭੋਜਨ ਬਣਾ ਲਏ ਤੇ ਮਾਤਾ ਸਾਡੀ ਵਰਤਾਈ ਜਾਂਦੀ ਹੈ, ਪਾਈ ਜਾਂਦੀ ਹੈ। ਕਈ ਵਾਰ ਆਪ ਬਚਦਾ ਹੀ ਨਹੀਂ, ਆਪ ਬਚਦਾ ਹੀ ਨਹੀਂ, ਲਓ ਭਾਈ ਚਟਨੀ ਨਾਲ ਹੀ ਛਕ ਲੈਂਦੇ ਹਾਂ। ਪਰ ਉਹ ਕੀ ਕੀਤਾ, ਕਹਿੰਦੇ ਬਸ ਵੇਖਿਆ ਹੀ ਹੈ ਉਹਨਾਂ ਨੂੰ ਬਣੇ ਹੋਏ ਭੋਜਨਾਂ ਨੂੰ ਪਦਾਰਥਾਂ ਨੂੰ। ਪੇਖੈ ਬਿੰਜਨ ਪਰੋਸਣ ਹਾਰ ਹੈ, ਉਹ ਕਹਿੰਦੇ ਵੇਖਦਾ ਹੀ ਨਹੀਂ, ਵਰਤਾਉਣ ਵਾਲਾ ਵੇਖਦਾ ਹੀ ਹੈ। ਜਿਹੜੇ ਛਕਦੇ ਨੇ, ਜਿਹੜੇ ਖਾਂਦੇ ਨੇ, ਉਹ ਕਹਿੰਦੇ ਰੱਜ ਜਾਂਦੇ ਨੇ। ਛਕਣ ਵਾਲੇ ਰੱਜ ਜਾਂਦੇ ਨੇ, ਤ੍ਰਿਪਤ ਹੋ ਜਾਂਦੇ ਨੇ, ਤੇ ਵਰਤਾਉਣ ਵਾਲੇ ਕੇਵਲ ਵੇਖ ਕੇ ਹੀ ਸਾਰ ਲੈਂਦੇ ਨੇ। ਪੇਖੈ ਬਿੰਜਨ ਪਰੋਸਣ ਹਾਰ ਹੈ, ਏਦਾਂ ਮਹਾਰਾਜ ਸਮਝਾਉਂਦੇ ਨੇ। ਭਗਤਨ ਹੂੰ ਬਣਿਆਈ, ਭਗਤੀ ਭਗਤਨ ਹੂੰ ਬਣਿਆਈ, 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 ਭਗਤਨ ਹੂੰ ਬਣਿਆਈ, ਭਗਤੀ ਭਗਤਨ ਭਗਤ ਨੂੰ ਬਣਿਆਈ, ਭਗਤੀ ਭਗਤ ਨੂੰ ਬਣਿਆਈ, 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 ਭਗਤ ਨੂੰ ਬਣਿਆਈ, ਭਗਤੀ ਭਗਤ ਨੂੰ ਬਣ ਆਈ, ਭਗਤ ਨੂੰ ਬਣ ਆਈ,
ਗਲਤੀ ਭਗਤ ਨੂੰ ਬਣਾਈ। ਮਨ ਤਨ ਗਲਤ ਭਏ ਤਿਹ ਸੰਗੇ ਆਪਨ ਲੀਏ ਮਿਲਾਈ, ਗਾਵਣ ਹਾਰੀ ਗਾਵੈ ਗੀਤ ਤੇ ਉਧਰੈ ਬਸੈ ਜਿਹ ਚੀਤ। ਪੇਖੈ ਬਿੰਜਨ ਪਰੋਸਣ ਹਾਰੈ, ਜੋ ਚੱਖੈ ਸੋ ਤ੍ਰਿਪਤਾਰੈ। ਜਿਹੜੇ ਚੱਖਦੇ ਨੇ ਭਾਵ ਛਕਦੇ ਨੇ ਉਹ ਫਿਰ ਰੱਜਦੇ ਨੇ, ਤ੍ਰਿਪਤ ਹੁੰਦੇ ਨੇ। ਏਦਾਂ ਹੀ ਭਗਤ ਭਗਤੀ ਕਰਨ ਵਾਲੇ, ਗਾਉਣ ਵਾਲੇ, ਸੁਣਨ ਵਾਲੇ ਰੱਬੀ ਗੁਣਾਂ ਨੂੰ ਜਦੋਂ ਹਿਰਦੇ ਵਿੱਚ ਵਸਾ ਲੈਂਦੇ ਨੇ, ਚੰਗੇ ਗੁਣਾਂ ਨੂੰ ਮਨ ਵਿੱਚ ਵਸਾ ਲੈਂਦੇ ਨੇ, ਫਿਰ ਉਹ ਤ੍ਰਿਪਤ ਹੋ ਜਾਂਦੇ ਨੇ, ਮੁਕਤ ਹੋ ਜਾਂਦੇ ਨੇ, ਸ਼ਾਂਤ ਹੋ ਜਾਂਦੇ ਨੇ, ਜ਼ਿੰਦਗੀ ਉਹਨਾਂ ਦੀ ਸਫਲ ਹੋ ਜਾਂਦੀ ਹੈ। ਏਦਾਂ ਸਾਧ ਸੰਗਤ ਜੀ, ਭਗਤ ਧੰਨਾ ਜੀ 1415 21 ਅਪ੍ਰੈਲ ਨੂੰ ਜਨਮ ਹੋਇਆ ਸੀ। 1475 ਨੂੰ ਯਾਨੀ 60 ਸਾਲ ਦੀ ਉਮਰ ਦੇ ਵਿੱਚ ਭਗਤ ਧੰਨਾ ਜੀ ਜੋਤੀ ਜੋਤ ਸਮਾਏ ਸਨ। ਗੁਰੂ ਨਾਨਕ ਸਾਹਿਬ ਜੀਆਂ ਦੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਚਾਰ ਸ਼ੁਰੂ ਕੀਤਾ ਗੁਰਮਤ ਦਾ, ਤੇ ਉਦੋਂ ਭਗਤ ਧੰਨਾ ਜੀ ਜੋਤੀ ਜੋਤ ਸਮਾ ਗਏ ਸਨ। ਇਹ ਸਾਰੇ ਭਗਤ ਇਕੱਠੀ ਹੋਏ ਨੇ ਇੱਕੋ ਹੀ ਸਮੇਂ ਦੇ ਵਿੱਚ, ਕਬੀਰ ਜੀ, ਰਵਿਦਾਸ ਜੀ, ਧੰਨਾ ਜੀ, ਭਗਤ ਪੀਪਾ ਜੀ, ਪੀਪਾ ਭਗਤ ਜੀ, ਉਹਨਾਂ ਦਾ ਵੀ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪਰ ਕਦੇ ਆਪਾਂ ਨੇ ਵਿਚਾਰਿਆ ਨਹੀਂ। ਆਉਣ ਵਾਲੇ ਸਮੇਂ 'ਚ ਉਹਨਾਂ ਦਾ ਵੀ ਫਿਰ ਆਪਾਂ ਜੀਵਨ, ਕਿਉਂਕਿ ਜਿਨ੍ਹਾਂ ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਦਾ ਜੀਵਨ, ਉਹਨਾਂ ਦੀ ਬਾਣੀ ਅਸੀਂ ਇੱਦਾਂ ਵਿਚਾਰਦੇ ਰਹੀਏ, ਸੁਣਦੇ ਰਹੀਏ, ਪਤਾ ਲੱਗਦਾ ਰਹੇ। ਭਗਤ ਪੀਪਾ ਜੀ ਉਹ ਰਾਜੇ ਸਨ ਗਗਨੌਰ ਦੇ, ਰਾਜਸਥਾਨ ਦੇ, ਰਾਜ ਭਾਗ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਬੰਦਗੀ ਕੀਤੀ ਸੀ ਵਾਹਿਗੁਰੂ ਦੀ। ਇੱਦਾਂ ਸਾਧ ਸੰਗਤ ਜੀ, ਇਹ ਭਗਤ ਜਨ ਜਿਹੜੇ ਜਿਨ੍ਹਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਆਪਾਂ ਨੂੰ ਇਹ ਸੋਝੀ ਦਿੰਦੇ ਨੇ, ਅਕਲ ਦਿੰਦੇ ਨੇ, ਭਾਈ ਤੁਸੀਂ ਆਪਣੇ ਕੰਮ ਕਾਰ ਕਰਦੇ ਕਰਦੇ ਅਤੇ ਨਾਲੇ ਤੁਸੀਂ ਵਾਹਿਗੁਰੂ ਨੂੰ ਯਾਦ ਕਰਿਆ ਕਰੋ, ਨਿਰਾਕਾਰ ਦੀ ਭਗਤੀ ਕਰਿਆ ਕਰੋ, ਬੁੱਤ ਪੂਜਣੇ ਛੱਡੋ, ਮੂਰਤਾਂ ਪੂਜਣੀਆਂ ਛੱਡੋ। ਬੁੱਤ ਭਾਵੇਂ ਕਾਗਜ਼ਾਂ ਦਾ ਹੋਵੇ, ਫੋਟੋ ਤਸਵੀਰ, ਭਾਵੇਂ ਉਹ ਪੱਥਰ ਦੀ ਹੋਵੇ, ਭਾਵੇਂ ਮਿੱਟੀ ਦੀ ਹੋਵੇ, ਭਾਵੇਂ ਆ ਪੰਜ ਤੱਤਾਂ ਦਾ ਸਰੀਰ ਹੋਵੇ, ਇਹ 'ਚੋਂ ਕਹਿੰਦੇ ਕੁਝ ਨਹੀਂ ਮਿਲਣਾ। ਮਿਲੇਗਾ ਕਿੱਥੋਂ? ਜਿਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਜਿਹਨੇ ਸਾਨੂੰ ਜਨਮ ਦਿੱਤਾ ਹੈ, ਉਹਦੀ ਉਪਾਸ਼ਨਾ, ਉਹਦਾ ਸਿਮਰਨ ਕਰਕੇ, ਨਾਮ ਜਪ ਕੇ, ਗੁਰਬਾਣੀ ਪੜ੍ਹ ਕੇ, ਸੁਣ ਕੇ, ਵਿਚਾਰ ਕੇ, ਇਹ ਰਾਹ ਦਿੰਦੀ ਹੈ ਗੁਰਬਾਣੀ ਸੁਰਤ ਨੂੰ, ਪਰਮੇਸ਼ਰ ਤੱਕ ਪਹੁੰਚਾਉਂਦੀ ਹੈ ਗੁਰਬਾਣੀ। ਇੱਦਾਂ ਸਾਧ ਸੰਗਤ ਜੀ, ਭਗਤ ਧੰਨਾ ਜੀ ਫਿਰ 60 ਸਾਲ ਦੀ ਉਮਰ ਭੋਗ ਕੇ, ਅਤੇ ਅੱਜ ਵੀ ਉਹਨਾਂ ਦੇ ਖੇਤ ਦੇ ਵਿੱਚ ਖੂਹ ਲੱਗਿਆ ਹੋਇਆ ਹੈ, ਖੂਹ ਲੱਗਿਆ ਹੋਇਆ ਹੈ ਭਗਤ ਧੰਨਾ ਜੀ ਦੇ ਖੇਤ ਵਿੱਚ। ਅਤੇ ਉਸ ਇਲਾਕੇ ਦੇ ਲੋਕ ਪਤਾ ਕੀ ਕਰਦੇ ਸੀ, ਜਦੋਂ ਕੋਈ ਪ੍ਰਾਣੀ ਮਰ ਜਾਂਦਾ ਸੀ ਨਾ, ਉਹਦੇ ਫੁੱਲ ਚੁਗ ਕੇ ਖੂਹ ਵਿੱਚ ਪਾਏ ਆਉਂਦੇ ਸੀ ਵੀ ਇਹ ਮੁਕਤ ਹੋ ਜਾਏਗਾ। ਹੁਣ ਅਕਲ ਦੇਣ ਵਾਲੇ, ਸੋਝੀ ਦੇਣ ਵਾਲੇ ਜਦੋਂ ਤੁਰ ਜਾਂਦੇ ਨੇ ਭਗਤ ਜਨ, ਫਿਰ ਦੁਨੀਆਂ ਦੇ ਲੋਕ ਉਹਨਾਂ ਦੀਆਂ ਚੀਜ਼ਾਂ ਨੂੰ ਪੂਜਣ ਲੱਗ ਜਾਂਦੇ ਨੇ, ਵੀ ਆਹ ਕਮਰੇ 'ਚ ਰਹਿੰਦੇ ਹੁੰਦੇ ਸੀ ਉੱਥੇ ਮੱਥੇ ਟੇਕਣ ਲੱਗ ਜਾਂਦੇ ਨੇ, ਇਹ ਉਹਨਾਂ ਦੇ ਜੋੜੇ ਨੇ ਉਹਨਾਂ ਨੂੰ ਮੱਥਾ ਟੇਕਣ ਲੱਗ ਜਾਂਦੇ ਨੇ, ਇਹ ਇਹਨਾਂ ਦੇ ਕੱਪੜੇ ਨੇ ਜੀ ਮਹਾਂਪੁਰਸ਼ਾਂ ਦੇ, ਭਗਤਾਂ ਦੇ, ਉਹਨਾਂ ਨੂੰ ਮੱਥੇ ਟੇਕਣ ਲੱਗ ਜਾਂਦੇ ਨੇ। ਜਦੋਂ ਉਹ ਤੁਰ ਜਾਂਦੇ ਨੇ ਫਿਰ ਉਹਨਾਂ ਦੀਆਂ ਚੀਜ਼ਾਂ ਨੂੰ ਪੂਜਣ ਲੱਗ ਜਾਂਦੇ ਨੇ ਜੋ ਗੁਰਮਤ ਦੇ ਵਿੱਚ ਮਨਾ ਹੈ। ਗੁਰਮਤ ਇਹੋ ਜਿਹੀਆਂ ਗੱਲਾਂ ਦੀ ਇਜਾਜ਼ਤ ਨਹੀਂ ਦਿੰਦੀ, ਪਰ ਬੇਸਮਝੀ ਕਰਕੇ ਹੁੰਦਾ ਇਹੋ ਜਿਹਾ ਕੁਝ। ਜਦੋਂ ਕੋਈ ਸਮਝਾਉਣ ਵਾਲਾ ਨਾ ਰਹੇ, ਧੰਨਾ ਜੀ ਆਪ ਜਦੋਂ ਜੋਤੀ ਜੋਤ ਸਮਾ ਗਏ ਤੇ ਇਲਾਕੇ ਦੇ ਲੋਕਾਂ ਨੇ ਜਦੋਂ ਕਿਸੇ ਨੇ ਮਰ ਜਾਣਾ ਫੁੱਲ ਖੂਹ ਵਿੱਚ ਪਾ ਆਉਣੇ, ਵੀ ਧੰਨਾ ਜੀ ਉਰੇ ਇਹ ਖੂਹ ਚਲਾਉਂਦੇ ਰਹੇ ਸੀ, ਉਹਨਾਂ ਦੀ ਪਵਿੱਤਰ ਜਗ੍ਹਾ ਹੈ, ਜਦੋਂ ਅਸੀਂ ਫੁੱਲ ਇਹਨਾਂ ਦੇ ਖੂਹ ਵਿੱਚ ਪਾਵਾਂਗੇ ਇਹਦੀ ਮੁਕਤੀ ਹੋ ਜਾਏਗੀ, ਇੱਦਾਂ ਸੋਚਦੇ ਸੀ ਲੋਕੀ। ਫਿਰ ਕਾਰਸੇ ਵਾਲੇ ਬਾਬਿਆਂ ਨੇ ਜਦੋਂ ਉੱਥੇ ਸ਼ੁਰੂ ਕੀਤਾ ਕੰਮ, ਉਹ ਕੱਢੇ ਫੁੱਲ ਵਿੱਚੋਂ ਗੜਬੀਆਂ ਫੁੱਲ, ਅਤੇ ਉਹਦੀ ਸਫਾਈ ਕਰਕੇ ਹੁਣ ਉਹਦੇ ਕੂਈ ਦੇ ਵਿੱਚ ਪਾਣੀ ਆਉਂਦਾ ਹੈ। ਲੋਕਾਂ ਨੂੰ ਫਿਰ ਪਿਆਰ ਨਾਲ ਸਮਝਾ ਕੇ ਵੀ ਭਾਈ ਇਹ ਚੰਗਾ ਨਹੀਂ ਹੁੰਦਾ, ਫੁੱਲ ਪਾਉਣ ਦੇ ਨਾਲ ਮੁਕਤੀ ਨਹੀਂ ਹੁੰਦੀ, ਫੁੱਲ ਚਾਹੇ ਹਰਿਦੁਆਰ ਪਾ ਦਿਉ, ਚਾਹੇ ਕੀਰਤਪੁਰ ਪਾ ਦਿਉ, ਜਿੱਥੇ ਮਰਜ਼ੀ ਪਾ ਦਿਉ, ਫੁੱਲ ਪਾਉਣ ਨਾਲ ਮੁਕਤੀ ਨਹੀਂ ਹੁੰਦੀ।
ਫੁੱਲ ਚਾਹੇ ਚੱਲਦੀ ਨਹਿਰ ਵਿੱਚ ਜਿੱਥੇ ਮਰਜ਼ੀ ਪਾਏ ਜਾ ਸਕਦੇ ਨੇ, ਚਾਹੇ ਟੋਆ ਪੱਟ ਕੇ ਰਾਖ ਦੱਬ ਦਿੱਤੀ ਜਾਵੇ, ਚਾਹੇ ਸਾਰੀ ਰਾਖ ਚੁੱਕ ਕੇ ਪਾਣੀ ਵਿੱਚ ਤੈਰ ਦਿੱਤੀ ਜਾਵੇ। ਫੁੱਲ ਪਾਉਣ ਦੇ ਨਾਲ ਨਹੀਂ ਮੁਕਤੀ ਹੁੰਦੀ। ਜਿਵੇਂ ਹਿੰਦੂ ਹਰਿਦੁਆਰ ਜਾਂਦੇ ਸੀ ਤੇ ਆਪਣੇ ਵਾਲਿਆਂ ਸਿੱਖਾਂ ਨੇ ਫਿਰ ਕੀਰਤਪੁਰ ਬਣਾ ਲਿਆ ਵੀ ਇੱਥੇ ਪਾਓ ਫੁੱਲ, ਏਦਾਂ ਨਹੀਂ ਭਾਈ। ਫੁੱਲ ਹਰ ਸਰ ਪਾਵੇ, ਹਰ ਸਰ ਦਾ ਮਤਲਬ ਹੈ ਹਰੇਕ ਪਾਣੀ ਵਿੱਚ ਪਾਏ ਜਾ ਸਕਦੇ ਨੇ, ਤੈਰੇ ਜਾ ਸਕਦੇ ਨੇ। ਏਦਾਂ ਦੀ ਸੋਝੀ ਅਕਲ ਗੁਰੂ ਗ੍ਰੰਥ ਸਾਹਿਬ ਜੀ ਦਿੰਦੇ ਨੇ। ਕਿਤੇ ਸਮਝਣ ਲੱਗ ਜਾਈਏ ਗੁਰਬਾਣੀ ਨੂੰ, ਗੁਰਮਤ ਨੂੰ ਅਸੀਂ ਸਮਝਣ ਲੱਗ ਜਾਈਏ, ਫਿਰ ਬਖਸ਼ਿਸ਼ ਖੁਸ਼ੀਆਂ ਮਿਲਦੀਆਂ ਨੇ। ਹੁਣ ਭਗਤ ਧੰਨਾ ਜੀ ਦੀ ਕੂਈ ਨੂੰ, ਉਹਨਾਂ ਦੇ ਖੇਤ ਨੂੰ ਪੂਜ ਕੇ ਕੀ ਮਿਲਣਾ ਹੈ? ਜਦੋਂ ਉਹਨਾਂ ਦੀ ਬਾਣੀ ਪੜਾਂਗੇ, ਉਹਨਾਂ ਦੀ ਗੁਰਬਾਣੀ ਦੇ ਵਿੱਚੋਂ ਬੜਾ ਕੁਝ ਮਿਲਣਾ ਹੈ, ਗੁਰਬਾਣੀ ਦੇ ਵਿੱਚੋਂ ਬਹੁਤ ਕੁਝ ਮਿਲਣਾ ਹੈ। ਜਦੋਂ ਭਗਤ ਜਨ ਤੁਰ ਜਾਂਦੇ ਨੇ, ਫਿਰ ਕਮਲੇ ਲੋਕ ਕਮਲੀ ਲੁਕਾਈ ਉਹਨਾਂ ਦੀ ਜਗ੍ਹਾ ਨੂੰ ਪਵਿੱਤਰ ਸਮਝ ਕੇ ਪੂਜਦੇ ਨੇ। ਪਰ ਗੁਰਮਤ ਦੇ ਵਿੱਚ, ਗੁਰਬਾਣੀ ਦੇ ਵਿੱਚ ਏਦਾਂ ਕਰਨ ਨੂੰ ਮਨਾ ਕੀਤਾ ਹੋਇਆ ਹੈ ਵੀ ਏਦਾਂ ਨਾ ਕਰੇ ਭਾਈ ਸਿੱਖ। ਸੋ ਅੱਜ ਉੱਥੇ ਭਗਤ ਧੰਨਾ ਜੀ ਦੇ ਖੇਤ ਵਿੱਚ ਖੇਤੀ ਹੁੰਦੀ ਹੈ, ਲੰਗਰ ਚੱਲਦਾ ਹੈ, ਸੰਗਤਾਂ ਜਾਂਦੀਆਂ ਨੇ। 2016 ਦੇ ਵਿੱਚ ਆਪਾਂ ਵੀ ਗਏ ਸੀ, ਦੋ ਬੱਸਾਂ, ਉਹਨਾਂ ਦਾ 600 ਸਾਲਾ ਜਨਮ ਦਿਹਾੜਾ ਮੰਨਿਆ ਸੀ। ਸੋ ਆਓ, ਇਹ ਭਗਤ ਭਗਤਾਂ ਦੀ ਬਾਣੀ ਸਾਨੂੰ ਅਕਲ ਦਿੰਦੇ ਨੇ, ਸੋਝੀ ਦਿੰਦੀ ਹੈ ਬਾਣੀ ਭਗਤ ਜਨਾਂ ਦੀ। ਭਗਤ ਜਨਾਂ ਕੀ ਉੱਤਮ ਬਾਣੀ, ਜੁਗ ਜੁਗ ਰਹੀ ਸਮਾਏ। ਇਹ ਉੱਤਮ ਬਚਨ, ਉੱਤਮ ਸਲੋਕ, ਸਾਧ ਕੇ ਬਚਨ, ਉਮਲੀਕ ਲਾਲ ਇਹ ਰਤਨ, ਇਹੋ ਜੇ ਫਿਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਿਆਰੇ ਲੱਗਦੇ ਨੇ ਪਰਮਾਤਮਾ ਨੂੰ। ਜਹ ਭੋਜਨ ਕੀਨੋ ਤੇ ਤ੍ਰਿਪਤਾਰੈ, ਅਨਕ ਸਵਾਂਗ ਕਾਛੇ ਭੇਖ ਧਾਰੀ, ਜੈ ਸੋ ਸਾਹ ਤੈ ਸੋ ਦਿਸ਼ਟਾਰੀ। ਆਓ ਹੁਣ ਆਪਾਂ ਬਸ ਵਿਸਥਾਰ ਦੇ ਵਿੱਚ ਨਾ ਜਾਈਏ, ਸ਼ੁਰੂ ਵਾਲਾ ਸ਼ਬਦ ਆਪਾਂ ਪੜ੍ਹ ਕੇ ਨਾ, ਗੁਰੂ ਨਾਨਕ ਸਾਹਿਬ ਜੀ ਜਿੱਦਾਂ ਕਹਿੰਦੇ ਨੇ ਵੀ ਮਾਲਕਾ ਤੈਨੂੰ ਪਿਆਰੇ ਲੱਗਦੇ ਨੇ, ਤੇਰੇ ਭਗਤ ਤੈਨੂੰ ਚੰਗੇ ਲੱਗਦੇ ਨੇ, ਹਰ ਯੁੱਗ ਯੁੱਗ ਭਗਤ ਉਪਾਇਆ, ਹਰ ਯੁੱਗ ਦੇ ਵਿੱਚ ਪਰਮਾਤਮਾ ਨੇ ਭਗਤ ਪੈਦਾ ਕੀਤੇ ਨੇ। ਜਦੋਂ ਤੋਂ ਜਗਤ ਦੀ ਰਚਨਾ ਰਚਾਈ ਹੈ ਨਾ ਅਕਾਲ ਪੁਰਖ ਨੇ, ਉਦੋਂ ਤੋਂ ਹੀ ਨਾਲ ਨਾਲ ਗੁਰਮੁਖ ਵੀ, ਮਨਮੁਖ ਵੀ, ਚੰਗੇ ਇਨਸਾਨ ਵੀ, ਬੁਰੇ ਇਨਸਾਨ ਵੀ ਨਾਲ ਨਾਲ ਚੱਲ ਰਿਹਾ ਕੰਮ, ਸੰਤੁਲਨ ਰੱਖਿਆ ਹੋਇਆ ਅਕਾਲ ਪੁਰਖ ਨੇ ਸ੍ਰਿਸ਼ਟੀ ਦਾ, ਪ੍ਰਕਿਰਤੀ ਦਾ। ਜਿਹੋ ਜੀ ਖੁਰਾਕ ਕਿਸੇ ਦਾ ਮਨ ਚਾਹੁੰਦਾ ਹੈ, ਜਿਹੜੇ ਚੰਗੇ ਗੁਣ ਚਾਹੁੰਦੇ ਨੇ, ਜਿਨ੍ਹਾਂ ਨੂੰ ਬਾਣੀ ਮਿੱਠੀ ਲੱਗਦੀ ਹੈ, ਚੰਗੇ ਗੁਣ ਮਿੱਠੇ ਲੱਗਦੇ ਨੇ, ਉਹ ਭਾਗਾਂ ਵਾਲੀਆਂ ਰੂਹਾਂ ਚੰਗੇ ਗੁਣਾਂ ਨੂੰ ਇਕੱਤਰ ਕਰ ਕਰਕੇ, ਜੋੜ ਜੋੜ ਕੇ ਵਾਹਿਗੁਰੂ ਤੱਕ, ਅਕਾਲ ਪੁਰਖ ਤੱਕ ਪਹੁੰਚ ਜਾਂਦੀਆਂ ਨੇ ਉਹ ਰੂਹਾਂ ਭਾਗਾਂ ਵਾਲੀਆਂ। ਔਰ ਚੰਗੇ ਗੁਣਾਂ ਨੇ ਹੀ ਪਰਮਾਤਮਾ ਦੇ ਕੋਲੇ ਲੈ ਕੇ ਜਾਣਾ, ਚੰਗਿਆਈਆਂ ਬੁਰਿਆਈਆਂ ਬਾਚੈ, ਧਰਮ ਹਦੂਰ ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ, ਕੇ ਨੇੜੈ। ਚੰਗੇ ਗੁਣ ਪ੍ਰਾਪਤ ਕਰਕੇ ਰੱਬ ਜੀ ਦੇ ਨੇੜੇ ਹੋ ਜਾਂਦੇ ਨੇ, ਔਗਣ ਇਕੱਠੇ ਕਰਕੇ ਕੇ ਦੂਰ, ਉਹ ਪਰਮਾਤਮਾ ਤੋਂ ਦੂਰ ਹੋ ਜਾਂਦੇ ਨੇ। ਜਾਣੀ ਚੰਗੇ ਗੁਣ ਪਰਮਾਤਮਾ ਦਾ ਮੇਲ ਕਰਾਉਂਦੇ ਨੇ ਤੇ ਔਗਣ ਨੇ ਜਿਹੜੇ ਪਰਮਾਤਮਾ ਤੋਂ ਦੂਰ ਕਰਦੇ ਨੇ। ਭਗਤ ਤੇਰੇ ਮਨ ਭਾਵਦੇ ਦਰ ਸੋਹਨ, ਕੀਰਤ ਗਾਵਦੇ ਦਾਤਾ ਭਗਤ ਸੋਹਣ ਦਰ ਜੀ ਤੂੰ ਹੈ ਸੰਗੀ ਭਗਤਾਂ, ਬੋਲੋ ਪਿਆਰੇ ਸਾਰੇ, ਭਗਤ ਸੋਹਣ ਦਰ, ਸਾਰੇ ਬੋਲੋ ਜੀ ਲਾਸ਼ਟ ਧਾਰਨਾ। ਤੂੰ ਹੈ ਸੰਗੀ ਭਗਤਾਂ,
दाता जी तू है संगी भगतां दा दाता जी तू है संगी भगतां दा दाता जी तू है संगी भगतां दा दाता जी तू है संगी भगतां सोहन दार तेरे तू है संगी भगतां दा भगत सोहन दार तेरे तू है संगी भगतां दा इदा महाराज गुरु नानक साहब जी कहंदे ने तेनू प्यारे लगदे ने तेनू चंगे लगदे ने तेरे दर ते मालका सोभा पाउंदे ने इहो जे भगतां दे जीवन सुन के गुरबाणी उहनां दे बचन सुन के ते साडे मन नूं भी गुण चंगे लगन गुण ग्रहण करिए ते औगण छड्डदे जाइए एक दो गुण हर सतसंगत दे विचों लै जिया करिए अपने मन नूं वेखदे रहिए अपने मन ते ध्यान रखिए मन ते अपने मन की फट्टी पढ़ते रहिए किहो जिहियां विचारां साडे मन विच किहो जे ख्याल आ रहे ने की विचार साडा मन किहो जे फुरने कर रहा है इदां जदों असीं ना अपने गुणां नूं ते औगणां नूं सुरत नाल वेखांगे मन दा सुभाअ है फुरने करने चंगे जां माड़े ते सुरत ने वेखणा है उहनां नूं अंदर ਇਹ ਭਗਤੀ ਕਰਨ ਦੀ ਜਾਚ ਹੈ ਭਗਤੀ ਕਰਨ ਦਾ ਢੰਗ ਹੈ ਇਹ ਸਤਸੰਗਤ ਦੇ ਵਿੱਚੋਂ ਹੀ ਇਹ ਰਾਹ ਲੱਭਦਾ ਹੁੰਦਾ ਹੈ ਸੁਰਤ ਨੂੰ ਮਨ ਨੂੰ ਆਓ ਜੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਹੁਣ ਆਪਾਂ ਆਨੰਦ ਸਾਹਿਬ ਛੇ ਪੌੜੀਆਂ ਦਾ ਗਾਇਨ ਕਰਾਂਗੇ ਅਤੇ ਫਿਰ ਅਰਦਾਸ ਹੁਕਮਨਾਮਾ ਸਾਹਿਬ ਗੁਰੂ ਮਹਾਰਾਜ ਆਪਣੇ ਅਸਥਾਨਾਂ ਵੱਲ ਨੂੰ ਰਵਾਨਾ ਹੋਣਗੇ ਬਾਅਦ ਵਿੱਚ ਆਪ ਜੀ ਨੇ ਜਾਣਾ ਪ੍ਰਸ਼ਾਦਾ ਪਾਣੀ ਜਿਨ੍ਹਾਂ ਨੇ ਨਹੀਂ ਛਕਿਆ ਛਕ ਕੇ ਜਾਣਾ ਸਾਰੀ ਸੰਗਤ ਦਾ ਧੰਨਵਾਦ ਮਈ ਮਹੀਨੇ ਦਾ ਜਿਹੜਾ ਦੀਵਾਨ ਸਜਣਾ ਹੈ 29 ਤਰੀਕ ਦੀ ਪੂਰਨਮਾਸ਼ੀ ਹੈ 29 ਤਰੀਕ ਨੂੰ 7 ਤੋਂ 10 ਵਜੇ ਤੱਕ ਦੀਵਾਨ ਸਜੇਗਾ ਜਿੱਦਾਂ ਆਪ ਜੀਆਂ ਨੇ ਹੁਣ ਕਿਰਪਾ ਕੀਤੀ ਦਰਸ਼ਨ ਦਿੱਤੇ ਨੇ ਭਾਈ ਮਈ ਮਹੀਨੇ ਵਿੱਚ ਫਿਰ ਆਪ ਜੀ ਨੇ ਪਹੁੰਚਣਾ ਦਰਸ਼ਨ ਦੇਣੇ ਆਪਾਂ ਰਲ ਮਿਲ ਕੇ ਗੁਰਬਾਣੀ ਪੜ੍ਹੀਏ ਸੁਣੀਏ ਵਿਚਾਰੀਏ ਸੋ ਬਹਾਨੇ ਦੇ ਨਾਲ ਆਪਾਂ ਇਕੱਠੇ ਹੋ ਜਾਂਦੇ ਹਾਂ ਕੋਈ ਨਾ ਕੋਈ ਸ਼ਬਦ ਗੁਰੂ ਸਾਹਿਬ ਦੇ ਕੋਲੋਂ ਚੰਗੇ ਗੁਣ ਆਪਾਂ ਨੇ ਲੈ ਕੇ ਜਾਣੇ ਨੇ ਸਭ ਗੁਣ ਤੇਰੇ ਮੈਂ ਨਾਹੀਂ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਬਿਨਾਂ ਚੰਗੇ ਗੁਣ ਇਕੱਠੇ ਕੀਤਿਆਂ ਕਹਿੰਦੇ ਭਗਤੀ ਨਹੀਂ ਹੁੰਦੀ ਭਗਤੀ ਦਾ ਮਤਲਬ ਚੰਗੇ ਗੁਣ ਇਕੱਠੇ ਕਰਨੇ ਹੁੰਦੇ ਨੇ ਸਵਾਓ ਹੋਈਆਂ ਬੇਅੰਤ ਭੁੱਲਾਂ ਮਾਫ਼ ਕਰਨੀਆਂ ਜੀ ਆਨੰਦ ਸਾਹਿਬ ਦੇ ਵਿੱਚ ਬੋਲੋ ਅਰਦਾਸ ਵਿੱਚ ਜੁੜਨਾ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰ ਰਾਗਰਤਨ ਪਰਵਾਰ ਪਰੀਆਂ ਕਬਦ ਕਬਨ ਆਇਆ ਕਬਦ ਤੰਗ ਬੋਹਰੀ ਕੇਰਾ ਮਨ ਜਿਨੀ ਬਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਮਨ ਦੇਰਿਆ ਤੂੰ ਤਗਰ ਹੋ ਹਰ ਖਾਤੇ ਨਾਲ ਰਹੋ ਤੂੰ ਮਨ ਮੇਰੇ ਰੂਪ ਸਭ ਸਾਰਣਾ
ਸਭ ਨਕਲਾ ਸਮਰੱਥ ਤੁਆਰੀ ਸੋਚ ਮਨ ਰਹਿ ਨਾਨਕ ਮਨ ਸਦਾ ਲੋਹਰ ਨਾਲੇ ਸਾਹਿਬ ਕਰਦੇ ਘਰ ਤਾਂ ਤੇਰਾ ਸਭ ਕਿਤ ਹੈ ਇਸ ਦੇ ਸੋ ਪਾਵੇ ਸਦਾ ਸਿਵਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਮਾਝੇ ਸ਼ਬਦ ਕੰਧੇ ਕਹਿ ਨਾਨਕ ਬੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚਾ ਮੇਰਾ ਆਧਾਰ ਮੇਰਾ ਜਿਨ ਭੁੱਖਾ ਸਭ ਗੁਲਾਚਾ ਕਰਤਾ ਸੁਖ ਮਨ ਆਈ ਬੱਚਿਆ ਜਿਨ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰ ਵਿੱਚੋਂ ਜਿਸ ਦੀਆਂ ਇਹ ਵਡਿਆਈਆਂ ਨਾਨਕ ਗੁਰੂ ਸੰਤੋ ਮੇਰਾ ਆਧਾਰ ਬਾਜੇ ਪੰਤਵਤ ਚਿਤ ਘਰ ਸੁਭਾਗੈ ਘਰ ਸੁਭਾਗੈ ਸਬਦ ਬਾਜੇ ਕਲਾ ਚਿਤ ਕਰ ਧਾਰੀਆ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਠ ਕੁਮਾਰਿਆ ਤੁਰ ਕਰਨ ਪਾਇਆ ਤੁਦ ਤਿੰਨ ਕਾਉਤੇ ਨਾਮ ਹਰ ਕਹਿਲਾ ਕਹਿ ਨਾਨਕ ਤੈ ਸੁਖ ਹੋਆ ਸੁਖ ਕਰ ਅਨਹਦ ਬਾਜੇ ਆਨੰਦ ਸੁਣੋ ਬਜ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਬ ਪੂਰੇ ਗੁਰਤੇ ਜਾਣੀ ਸੁਣਦੇ ਪੁਨੀਤ ਰਹਿਤੇ ਪ੍ਰਗਟ ਸਤ ਗੁਰ ਰਹਿਆ ਭਰੂਰੇ ਵੰਤ ਨਾਨਕ ਗੁਰ ਕਰ ਲਾਗੇ ਬਾਜੇ ਅਨਹਦ ਤੂਰੇ ਸੰਦੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਸੁਨਾਤੋ ਦਿਵਸ ਰਾਤ ਤੋਇ ਦਾਈ ਦਾਇਆ ਵੇਲਾ ਸਾਗਲ ਜਾਗਤੋ ਚੰਗਿਆਈਆਂ ਬੁਰਿਆਈਆਂ ਬਾਜੇ ਧਰਮ ਦੂਰ ਧਰਮੀਆਂ ਕੋ ਆਪਣੀ ਇਹ ਨੇੜੇ ਕੇ ਦੂਰ ਨਾਨਕ ਤੇ ਮੁਖ ਉਜਲੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ